ਸਾਹਿਬ ਜੀ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਤੇਕ ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏ ਕਿਰਪਾ ਕਰੋ ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ ਮਾਟੀ ਕਾ ਕਿਆ ਧੁੱਪੈ ਸਵਾਮੀ ਮਾਨਸ ਕੀ ਗਤ ਏਹੀ ਗੌੜੀ ਕਾਲਭੂਤ ਕੀ ਹਸਤਨੀ ਮਨ ਬੌਰਾ ਰੇ ਕਾਲਭੂਤ ਕੀ ਹਸਤਨੀ ਮਨ ਬੌਰਾ ਰੇ ਚਲਤ ਰਚੇ ਜਗਦੀਸ਼ ਕਾਮ ਸੁਆਏ ਗਜ ਬਸ ਪਰੇ ਮਨ ਬੌਰਾ ਰੇ ਅੰਕਸ ਸਹਿਓ ਸੀ ਬਿਖੈ ਬਾਚ ਹਰ ਰਾਚ ਸਮਝ ਮਨ ਬੌਰਾ ਰੇ ਬਿਖੈ ਬਾਚ ਹਰ ਰਾਚ ਸਮਝ ਮਨ ਬੌਰਾ ਰੇ ਨਿਰਭਉ ਹੋਏ ਨ ਹਰ ਭਜੈ ਮਨ ਬੌਰਾ ਰੇ ਗਹਿਓ ਨ ਰਾਮ ਜਹਾਜ ਰਹਾ ਮਰਕਟ ਮੁਸ਼ਟੀ ਅਨਾਜ ਕੀ ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ ਲੀਨੀ ਹਾਥ ਪਸਾਰ ਛੂਟਨ ਕੋ ਸੰਸਾ ਪਰਿਆ ਮਨ ਬੌਰਾ ਰੇ ਨਾਚਿਓ ਘਰ ਘਰ ਬਾਰ ਜਿਉ ਨਲਨੀ ਸੂਟਾ ਗਹਿਓ ਮਨ ਬੌਰਾ ਰੇ ਮਾਇਆ ਏ ਵਿਵਹਾਰ ਜੈਸਾ ਰੰਗ ਕੁਸੰਭ ਕਾ ਮਨ ਬੌਰਾ ਰੇ ਤਿਉਂ ਪਸਰਿਓ ਪਾਸਾ ਨਾਵਣ ਕਉ ਤੀਰਥ ਘਨੇ ਮਨ ਬੌਰਾ ਰੇ ਪੂਜਨ ਕਉ ਬਹੁ ਦੇ ਕਹੋ ਕਬੀਰ ਕਹੋ ਕਬੀਰ ਛੂਟਣ ਨਹੀਂ ਮਨ ਬੌਰਾ ਰੇ ਛੂਟਣ ਹਰ ਕੀ ਸੇ ਨਾਵਣ ਕਉ ਤੀਰਥ ਘਨੇ ਮਨ ਬੌਰਾ ਰੇ ਪੂਜਨ ਕਉ ਬਹੁ ਦੇਵ ਕਹੋ ਕਬੀਰ ਛੂਟਣ ਨਹੀਂ ਮਨ ਬੌਰਾ ਰੇ ਛੂਟਣ ਹਰ ਕੀ ਸੇਵ ਪਰਮ ਸਨਮਾਨਯੋਗ ਤਨ ਤਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਅੰਦਰ ਸ਼ਾਮਾਂ ਵੇਲੇ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਸਤਿਕਾਰਯੋਗ ਸਤਸੰਗੀ ਜਨੋ
और जिवें अपनी जिंदगी विचों समा कढ़ के शामां नूं सतगुरु जी की गोद विच सारे जुड़ के बैठे हाँ, शाम के दीवान दीआं हाजरियां भरदिआं होइआं सतगुरु जी की गोद विच बैठ के सत्कारयोग भाई साहब होना ने बहुत प्यारा कीर्तन सानू सारिआं नूं सरवण कराया है। आओ जिस एकाग्रता दे नाल गुरदेव जी की गोद विच बैठ के पावन बाणी का कीर्तन आपां सारिआं ने सरवण कीता है उस एकाग्रता दे नाल कुछ समा गुरदेव जी की पावन बाणी दीआं विचारां नाल सांझ पाईए। विचार आरंभ करन तो पहला सारी संगत कलगीधर पातशाह वल्लों बख्शिश कीती होई फतेह बुलंद आवाज विच बुलाईए। सारी संगत आखो जी वाहिगुरु जी का खालसा वाहिगुरु जी की फतेह। जिस शब्द का हुणे आपां साध संगत जी पाठ कीता है यह पावन शब्द भगत कबीर जी का उचारण किया होया राग गौड़ी अंदर गुरु ग्रंथ साहिब महाराज जी के पावन अंक 336 उपर सुभाईमान है। भगत कबीर जी ने इस पावन शब्द विच मनुखी मन नूं समझाउण वास्ते क्योंकि सारा ज्ञान ही मन नूं समझाउण लई है। दुनिया की कोई भी चीज है वह मन के द्वारा ही सीखी जा सकती है। जो बंदा ही पागल हो जाए वह कुछ ज्ञान प्राप्त नहीं कर सकता सीख नहीं सकता। बंदा तो उही हुंदा है पागल बंदे नूं ना कोई कपड़े पहनने की सिक्ख्या दे सकदा ना खाने की सिक्ख्या दे सकदा हुंदा ते उह वी इंसान ही है उहदियां वी अक्खां हुंदियां ने हाथ पैर हुंदे ने पर उहदे कोल विचार नहीं हुंदे ख्याल नहीं हुंदे। उह किसे दे कोलों ना अकल लै सकदा ना किसे नूं अकल विचार दे सकदा क्योंकि उहदे कोल विचारां दा मन ही है नहीं। उसनूं तुसीं इह वी नहीं दस सकदे कि भाई तूं इत्थे जाणा इत्थे नहीं जाणा क्योंकि उहनूं पता ही कज नहीं उह तुरिया फिरदा है तुसीं तुरदे हो तुहाडी कोई मंजिल है तुहानू कोई पुछे भाई कित्थे जा रहे हो तुसीं दस दिओ भाई मैं फलाने बंदे नूं मिलने चले आ। पागल सड़कां दे कंढ़ियां ते विचारा तुरिया फिरदा तुरदा ते है पर कोई पुछे कित्थे चले आ दसदा थोड़ा मैं कित्थे चले आ। जे उह दस देवे फिर पागल थोड़ा है फिर ते चंगा पड़ा दस नहीं सकदा। हुण सहिब सच्चे पातशाह महाराज ने सारा ज्ञान मन नूं संबोधन करके उचारण कीता है मनुखी मन वास्ते है। हुण जे मन ही नहीं सुनेगा बंदा आ के गुरु को एकाग्र ही नहीं होएगा तो जीवन कितों तब्दील होएगा। जे बंदा आ के ख्याल ही प्राप्त नहीं करेगा भी गुरु पातशाह कहिंदे ने की तो मनुख अपना जीवन दे विच गुरु की मत धारण कितों करेगा। हुण बाबा कबीर जी ने इस शब्द विच तीन उदाहरण दित्तियां ने संसार दीआं। पहली हाथी की उदाहरण दे के मनुख नूं समझाया दूजी बांदर की तीजी तोते की। तुसीं हैरान हो गए तुहाडे विचों कई बाणी पढ़ने वाले गुरु प्यारे बैठे होने ने कि भी सतगुरु जी ने मनुख की उदाहरण दे के किसी जानवर नूं नहीं समझाया क्योंकि हर जानवर अपने सुभाव मुताबक जिंदगी जी रहा। जो कां का सुभाव है वह कां उदा जिंदगी जी जाता है। जो मझ का सुभाव है मझ उहदे मुताबक जिंदगी जीती है। जो पशु पंछियों के सुभाव ने वह अपने अपने सुभाव मुताबक जिंदगी जी। इको मनुख ही है जिहड़ा अपना सुभाव छड्ड बैठा है। एक मनुख ही ऐसा है जिहड़ी जिहड़ा अपनी जिंदगी जीउंदा तरीका गवा बैठा है। तां ही सतगुरु नूं बाणी विच कहना पिया करतूत पशु की पढ़ो जी शकल मनुख वाली है काम मनुखा वाले ने। तुहानूं इदां दी कितें तुक बाणी विच नहीं मिलेगी भी किसी कां नूं समझाया होवे कि तेरी शकल कां वाली है तेरे काम कावां वाले ने क्योंकि जो दा बाहरला रूप है उहदा अंदर भी उही रूप है। एक मनुख नूं समझाया गया बार बार भगत कबीर जी ने शब्द विच बड़ियां कीमती गल्लां कहियां ने। आओ विचार आरंभ करन तों पहलां शब्द दीआं रहाउ वालीआं तुकां नूं पढ़ीए। भगत कबीर जी कहिंदे बिख है बाच बिख दा अर्थ हुंदा यह कहते यार तो बच तुसी किसानी किते ना संबंध रखने वाले गुरु प्यारे बैठे हो तुसी कोई कीटनाशक दवाई जिहड़ी कीड़े मारन वाली होवे स्प्रे करन वाली होवे बाजार चों लैके आओ उहदे ते इक लाइन लिखी हुंदी है भी बच्चियां दी पहुंच तो इहनूं दूर रखो। जिहड़ी जहरीली चीज है बंदा जिहड़ा वड्डा है उहनूं तो पता है भी इहनूं स्प्रे कर लग्गिआं किन्नी क सुचेत होके इहदी दवाई की वरतों करनी आपां पर बच्चे नूं विचारे नूं थोड़ा पता उहते हाथ ला के अखां नूं ला सकदा मूंह नूं भी ला सकदा उहनूं की पता विचारे नूं। उहदे ते बनाउण वाले गल लिख दिंदे ने भी भाई बच्चियां की पहुंच तो इहनूं परां रखो दूर रखो यह है
ਤੇ ਬੰਦਾ ਸੁਚੇਤ ਵੀ ਹੁੰਦਾ। ਆਮ ਵੱਡਿਆਂ ਕਿਸਾਨਾਂ ਨੇ ਵੱਖਰੇ ਸਟੋਰ ਬਣਾਏ ਹੁੰਦੇ ਨੇ ਜਿੱਥੇ ਸਪਰੇ ਪੰਪ ਪਏ ਹੋਣ, ਦਵਾਈਆਂ ਪਈਆਂ ਹੋਣ, ਉਹਨੂੰ ਲੌਕ ਲਾ ਕੇ ਰੱਖਦੇ ਤਾਂ ਕਿ ਬੱਚੇ ਉਸ ਕਮਰੇ ਵਿੱਚ ਜਾ ਹੀ ਨਾ ਸਕਣ। ਬੱਚਿਆਂ ਦੀ ਪਹੁੰਚ ਪੂਰਾ ਰੱਖੋ ਤੁਸੀਂ ਜ਼ਹਿਰ ਨੂੰ। ਜਿਹੜਾ ਬਾਹਰ ਜ਼ਹਿਰ ਦਿਸਦਾ ਹੈ ਇਹਦੇ ਤੋਂ ਤਾਂ ਅਸੀਂ ਆਪਣੇ ਬੱਚਿਆਂ ਨੂੰ ਬਚਾ ਲੈਂਦੇ ਹਾਂ, ਪਰ ਜਿਹੜਾ ਜ਼ਹਿਰ ਅਸੀਂ ਆਪ ਆਪਣੇ ਬੱਚਿਆਂ ਦੇ ਜੀਵਨ 'ਚ ਪਾ ਰਹੇ ਹਾਂ ਇਹਦੇ ਤੋਂ ਕੌਣ ਬਚਾਏਗਾ ਜੀ? ਜਿਹੜਾ ਜ਼ਹਿਰ ਸਾਨੂੰ ਦੁਕਾਨਾਂ ਤੋਂ ਮਿਲਦਾ ਉਹ ਤਾਂ ਆਪਾਂ ਬਚਾ ਲਾਂਗੇ, ਉੱਤੇ ਲਿਖਿਆ, ਪਰ ਜਿਹੜਾ ਜ਼ਹਿਰ ਅਸੀਂ ਆਪਣੇ ਬੱਚਿਆਂ ਦੇ ਜੀਵਨ 'ਚ ਆਪ ਘੋਲ ਰਹੇ ਹਾਂ ਉਹਦੇ ਤੋਂ ਕੌਣ ਬਚਾਏਗਾ? ਭਗਤ ਕਬੀਰ ਜੀ ਕਹਿੰਦੇ ਨੇ ਵਿਖੇ ਬਾਚ, ਵਿਖ ਤੋਂ ਬਾਚ ਕੀ ਕਰ, ਹਰ ਹਰੀ ਨਾਲ ਜੁੜ ਜਾ। ਵਿਖੇ ਬਾਚ ਹਰ ਰਾਚ, ਹਰੀ ਨਾਲ ਰਚ ਜਾ, ਹਰੀ ਨਾਲ ਰਚ ਮਿਚ ਜਾ, ਵਿਖ ਤੋਂ ਬਚ ਜਾ ਤੇ ਹਰੀ ਨਾਲ ਰਚ ਜਾ। ਵਿਖੇ ਬਾਚ ਹਰ ਰਾਚ, ਸਮਝ ਮਨ ਬੌਰਾ ਰੇ, ਹੇ ਬੌਰਿਆ ਮਨਾ ਸਮਝਦਾ ਕਿਉਂ ਨਹੀਂ ਤੂੰ, ਤੈਨੂੰ ਉਪਦੇਸ਼ ਦਿੱਤਾ ਜਾ ਰਿਹਾ। ਵਿਖੇ ਬਾਚ ਹਰ ਰਾਚ, ਸਮਝ ਮਨ ਬੌਰਾ ਰੇ, ਨਿਰਭੈ ਹੋਏ ਨਾ ਹਰ ਭਜੈ। ਤੂੰ ਨਿਰਭਉ ਹੋ ਕੇ ਰੱਬ ਨੂੰ ਯਾਦ ਨਹੀਂ ਕਰਤਾ, ਗਹਿਓ ਨਾ ਰਾਮ ਜਹਾਜ, ਤੂੰ ਰਾਮ ਰੂਪੀ ਜਹਾਜ ਵਿੱਚ ਚੜ੍ਹਨਾ ਹੀ ਨਹੀਂ ਚਾਹੁੰਦਾ। ਗਹਿਓ ਨਾ ਰਾਮ ਜਹਾਜ, ਮਨ ਬੌਰਾ ਰੇ। ਆਓ ਜੀ ਸਾਰਿਆਂ ਰਲ ਕੇ ਪੜ੍ਹਨਾ, ਫਿਰ ਆਪਾਂ ਵਿਚਾਰ ਆਰੰਭ ਕਰਦੇ ਹਾਂ। ਸਾਰੇ ਆ ਜੀ ਲਓ। ਵਿਖੇ ਬਾਚ ਹਰ ਰਾਚ, ਵਿਖੇ ਬਾਚ ਹਰ ਰਾਚ, ਸਾਰੇ ਪੜੋ। ਸਾਸਨ ਬਾਣੀ ਪੜ੍ਹਨ ਲੱਗਿਆ ਨਾ ਖੁੱਲ੍ਹ ਕੇ ਪੜ੍ਹਨੀ ਚਾਹੀਦੀ, ਕਿਉਂਕਿ ਬਾਣੀ ਪੜ੍ਹਾਂਗੇ ਤਾਂ ਸਾਨੂੰ ਬਾਣੀ ਦੀ ਆਦਤ ਪਵੇਗੀ ਪੜ੍ਹਨ। ਵਿਖੇ ਬਾਚ ਹਰ ਰਾਚ, ਵਿਖੇ ਬਾਚ ਹਰ ਰਾਚ, ਵਿਖੇ ਬਾਚ ਹਰ ਰਾਚ, ਵਿਖੇ ਬਾਚ ਹਰ ਰਾਚ, ਸਮਝ ਮਨ ਬੌਰਾ ਰੇ, ਸਮਝ ਮਨ ਬੌਰਾ ਰੇ, ਸਮਝ ਮਨ ਬੌਰਾ ਰੇ, ਸਮਝ ਮਨ ਬੌਰਾ ਰੇ, ਨਿਰਭੈ ਹੋਏ ਨਾ ਹਰ ਭਜੈ, ਨਿਰਭਉ ਹੋਏ ਨਾ ਹਰ ਭਜੈ, ਗਹਿਓ ਨਾ ਰਾਮ ਜਹਾਜ, ਗਹਿਓ ਨਾ ਰਾਮ ਜਹਾਜ, ਸਮਝ ਮਨ ਬੌਰਾ ਰੇ, ਸਮਝ ਮਨ ਬੌਰਾ ਰੇ, ਵਿਖੇ ਬਾਚ ਹਰ ਰਾਚ, ਵਿਖੇ ਬਾਚ ਹਰ ਰਾਚ, ਸਮਝ ਮਨ ਬੌਰਾ ਰੇ, ਸਮਝ ਮਨ ਬੌਰਾ ਰੇ, ਭਗਤ ਕਬੀਰ ਜੀ ਕਹਿੰਦੇ ਹੇ ਬੌਰਿਆ ਮਨਾ, ਯਹਿਰ ਛੱਡ ਦੇ ਤੇ ਅੰਮ੍ਰਿਤ ਨੂੰ ਗ੍ਰਹਿਣ ਕਰ ਲੈ। ਯਹਿਰ ਛੱਡ, ਹੁਣ ਯਹਿਰ ਕੀ ਹੈ ਭਲਾ? ਜਿਹੜਾ ਬਾਹਰੋਂ ਸਾਨੂੰ ਯਹਿਰ ਦਿਸਦਾ ਤੂੰ ਤੇ ਬੱਚੇ ਬਚਾ ਲਾਂਗੇ। ਯਹਿਰ ਹੈ ਅਵਗੁਣ, ਯਹਿਰ ਨੇ ਬੁਰੀਆਂ ਆਦਤਾਂ, ਯਹਿਰ ਨੇ ਵਿਸ਼ੇ ਵਿਕਾਰ। ਇਹ ਭਲਾ ਕੋਈ ਟ੍ਰੇਨਿੰਗ ਦਿੰਦਾ ਆਪਣੇ ਬੱਚਿਆਂ ਨੂੰ? ਇੱਕ ਸਿੱਖਿਆ ਦਿੰਦਾ ਭਲਾ? ਧਰਮ ਸਿਖਾਉਣਾ ਪੈਂਦਾ। ਤੁਸੀਂ ਕਿਸਾਨ ਹੋ, ਬੀਜ ਯੂਨੀਵਰਸਿਟੀ ਚੋਂ ਲਿਆ ਕੇ ਆਪਾਂ ਬੀਜਦੀਆਂ ਲਿਆ ਕੇ ਸੋਧਿਆ ਹੋਇਆ ਬੀਜ, ਜਿਹਨਾਂ ਦੇ ਵਿੱਚੋਂ ਨਦੀਨ ਉੱਗਦਾ ਉਹ ਥੋੜਾ ਬੀਜਦੇ ਤੇ ਜ਼ਮੀਨ ਵਿੱਚੋਂ ਆਪਣੇ ਆਪ ਹੀ ਉੱਗਦਾ, ਨਦੀਨ ਆਪਣੇ ਆਪ ਹੀ ਉੱਗਦਾ। ਤੇ ਜੇ ਉਸ ਨਦੀਨ ਨੂੰ ਨਾ ਮਾਰਿਆ ਜਾਏ ਕਈ ਵਾਰੀ ਫਸਲ ਨੂੰ ਘੇਰ ਲੈਂਦਾ, ਜਿੰਨੀ ਖਾਦ ਪਾਉਂਦੇ ਹਾਂ ਜਿੰਨਾ ਪਾਣੀ ਦਿੰਦੇ ਸਾਰਾ ਨਦੀਨ ਨੂੰ ਲੱਗੀ ਜਾਂਦਾ। ਗੁਣ ਬੀਜਣੇ ਪੈਣੇ ਨੇ, ਅਵਗੁਣ ਜੀਵਨ 'ਚ ਆਪਣੇ ਆਪ ਉੱਗਦੇ ਨੇ। ਕੁਝ ਮਾਂ ਕੋਲੋਂ ਸਿੱਖ ਲੈਣੇ, ਕੁਝ ਪਿਤਾ ਕੋਲੋਂ ਸਿੱਖ ਲੈਣੇ, ਕੁਝ ਦਾਦੇ ਕੋਲੋਂ ਸਿੱਖ ਲੈਣੇ, ਕੁਝ ਦਾਦੀ ਕੋਲੋਂ ਸਿੱਖ ਲੈਣੇ, ਕੁਝ ਤਾਏ ਕੋਲੋਂ, ਕੁਝ ਚਾਚੇ ਕੋਲੋਂ, ਕੁਝ ਆਂਢੀਆਂ ਕੋਲੋਂ, ਕੁਝ ਗੁਆਂਢੀਆਂ ਕੋਲੋਂ, ਕੁਝ ਪਿੰਡ ਵਾਲਿਆਂ ਕੋਲੋਂ ਸਿੱਖ ਲੈ। ਆਪਣੇ ਆਪ ਹੈਗੇ ਨੇ, ਪਹਿਲੇ ਮੌਜੂਦ ਨੇ। ਪਾਠ ਕਰਨਾ ਸਿਖਾਉਣਾ ਪੈਣਾ ਹੈ। ਗੁਰਦੁਆਰੇ
ਲਿਆਉਣਾ। ਅੱਜ ਤੱਕ ਕਿਸੇ ਨੇ ਆਪਣੇ ਬੱਚੇ ਨੂੰ ਟੀਵੀ ਵੇਖਣ ਦੀ ਟ੍ਰੇਨਿੰਗ ਦਿੱਤੀ ਹੈ ਵੀ ਟੀਵੀ ਕਿਵੇਂ ਵੇਖੀ ਜਾ, ਸੀਰੀਅਲ ਕਿਵੇਂ ਵੇਖੀ ਜਾ, ਫਿਲਮਾਂ ਕਿਵੇਂ ਵੇਖੀ ਦੀਆਂ? ਜੇ ਘਰ ਚ ਵੇਖਦੇ ਹੋਣਗੇ ਬੱਚਿਆਂ ਨੇ ਆਪਣੇ ਆਪ ਹੀ ਵੇਖ ਕੇ ਸਿੱਖ ਜਾਣਾ ਵੀ ਕਿੱਦਾਂ ਵੇਖੀ ਜਾ, ਕਿੱਦਾਂ ਦਾ ਗਾਲਾਂ ਕੱਢਣ ਦੀ ਆਦਤ ਆਪਣੇ ਬੱਚਿਆਂ ਨੂੰ, ਮੰਦਾ ਬੋਲਣ ਦੀ, ਝੂਠ ਬੋਲਣ ਦੀ, ਬੇਈਮਾਨੀ ਕਰਨ ਦੀ, ਚੋਰੀ ਕਰਨ ਦੀ ਆਦਤ ਕੋਈ ਸਿਖਾਉਣ, ਕੋਈ ਮਾਂ ਆਪਣੇ ਬੱਚੇ ਨੂੰ ਸਿਖਾਉਂਦੀ ਹੈ? ਸਿੱਖ ਜਾਂਦੇ ਨੇ ਬੱਚੇ, ਜ਼ਹਿਰ ਆਪਣੇ ਆਪਣੇ ਇਰਦ ਗਿਰਦ ਮਾਹੌਲ ਵਿੱਚੋਂ ਸਿੱਖ ਜਾਂਦੇ ਨੇ। ਹੁਣ ਬਾਬਾ ਕਬੀਰ ਜੀ ਕਿੰਨੀ ਕੀਮਤੀ ਗੱਲ ਕਹਿੰਦੇ ਨੇ, ਕਹਿੰਦੇ ਨੇ ਬਿਖੈ ਬਾਚ, ਬਿਖ ਤੋਂ ਬਚ, ਜ਼ਹਿਰ ਤੋਂ ਬਚ ਤੇ ਅੰਮ੍ਰਿਤ ਨਾਲ ਜੁੜ। ਹੁਣ ਅੰਮ੍ਰਿਤ ਨਾਲ ਜੁੜਨ ਦੇ ਅਰਥ ਕੀ ਨੇ ਭਲਾ? ਗੁਣਾਂ ਨਾਲ ਜੋੜ ਆਪਣੇ ਆਪ ਨੂੰ, ਗੁਣਾਂ ਨਾਲ। ਸਤਿਗੁਰ ਨੇ ਬਾਣੀ ਲਿਖਣਾ, ਲੋਕ ਅਵਗੁਣਾ ਕੀ ਬੰਨੈ ਗੰਠੜੀ। ਦੁਨੀਆਂ ਤੇ ਭਲਾ ਬੰਦਾ ਇਕੱਠਾ ਕੀ ਕਰਦਾ ਜੀ? ਅਵਗੁਣ, ਗੁਣ ਇਕੱਠੇ ਕਰਨ ਦੀ ਕਦੀ ਕੋਸ਼ਿਸ਼ ਕਰਦਾ? ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ। ਕੋਈ ਵਿਰਲਾ ਹੀ ਹੈ ਜਿਹੜਾ ਗੁਣ ਇਕੱਠੇ ਕਰਦਾ, ਨਹੀਂ ਤੇ ਲੋਕ ਅਵਗੁਣ ਇਕੱਠੇ ਕਰੀ ਜਾਂਦੇ। ਹੁਣ ਜੇ ਜਿਹੜੀ ਚੀਜ਼ ਬੰਦੇ ਦੇ ਕੋਲ ਹੋਏਗੀ ਸਾਹ ਸੰਗ ਵਰਤੇਗਾ ਵੀ ਤੇ ਉਹੀ ਨਾ, ਜਿਹੜੀ ਚੀਜ਼ ਬੰਦੇ ਨੇ ਇਕੱਠੀ ਕੀਤੀ ਹੈ ਵਰਤੇਗਾ ਵੀ ਤੇ ਉਹੀ ਨਾ, ਜੋ ਇਕੱਠਾ ਕੀਤਾ ਉਸੇ ਚੀਜ਼ ਦੀ ਵਰਤੋਂ ਕਰਦਾ ਬਾਅਦ ਵਿੱਚ। ਹੁਣ ਸਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿੰਨੀਆਂ ਪਿਆਰੀਆਂ ਉਦਾਹਰਨਾਂ ਦੇ ਦੇ ਕੇ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤਾ। ਭਗਤ ਧੰਨਾ ਜੀ ਦੇ ਤਿੰਨ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਉਹਨਾਂ ਤਿੰਨਾਂ ਸ਼ਬਦਾਂ ਵਿੱਚੋਂ ਇੱਕ ਸ਼ਬਦ ਅਸੀਂ ਭਗਤ ਧੰਨਾ ਜੀ ਦਾ ਆਮ ਪੜ੍ਹਦੇ ਹਾਂ, ਸਮਝ ਵੀ ਆਉਂਦੀ ਹੈ ਸਾਨੂੰ। ਭਗਤ ਧੰਨਾ ਜੀ ਕਹਿੰਦੇ ਨੇ ਪਰਮਤ ਫਿਰਤ ਬਹੁ ਜਨਮ ਬੇਲਾਨੇ। ਇਹ ਖਲੋਤੇ ਕੋਈ ਸਿੰਘ ਜੀ, ਇਹਨਾਂ ਨੂੰ ਬਿਠਾਓ ਤਾਂ ਕਿ ਮਨ ਇਕਾਗਰ ਹੋਵੇ, ਇੱਧਰ ਉੱਧਰ ਸਾਡਾ ਮਨ ਨਾ ਖੰਡੇ ਜਾਵੇ। ਇਹਨਾਂ ਨੂੰ ਬਿਠਾਓ ਸਿੰਘਾਂ ਨੂੰ ਇੱਥੇ ਵਿੱਚ, ਇੱਥੇ ਅੰਦਰ ਆਣ ਕੇ ਬਹੁ ਜੀ ਇੱਥੇ। ਆਸੇ ਪਾਸੇ ਧਿਆਨ ਖਿਡਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਨੀ ਸਾਡਾ ਇੱਧਰ ਉੱਧਰ ਧਿਆਨ ਨਹੀਂ ਦੇਣਾ ਚਾਹੀਦਾ, ਫਿਰ ਨਾ ਬੁਲਾਰਾ ਇਕਾਗਰ ਹੋ ਕੇ ਵਿਚਾਰ ਦੇ ਸਕਦਾ ਅਤੇ ਨਾ ਤੁਸੀਂ ਇਕਾਗਰ ਹੋ ਕੇ ਆਪਣੇ ਵਿਚਾਰ ਸੁਣ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਸੁਚੇਤ ਹੋ ਕੇ ਸਾਹ ਸੰਗਤ ਬੈਠਣ ਦਾ ਯਤਨ ਕਰਨਾ ਹੈ। ਕਿੰਨੀ ਕੀਮਤੀ ਗੱਲ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੀ ਝੋਲੀ ਵਿੱਚ ਪਾਈ ਹੈ, ਕਿੰਨੇ ਪਿਆਰੇ ਖਿਆਲ ਸਾਨੂੰ ਬਖਸ਼ਿਸ਼ ਕੀਤੇ ਹਨ। ਕੌਣ ਨੇ ਜੀ? ਚਲੋ ਇੱਕ ਵਾਰ ਫਿਰ ਸ਼ਬਦ ਪੜ੍ਹ ਲਈਏ ਜੀ। ਹੁਣ ਭਗਤ ਧੰਨਾ ਜੀ ਨੇ ਕਿੰਨੀ ਕੀਮਤੀ ਗੱਲ ਕਹੀ ਹੈ ਜੀ, ਕਹਿੰਦੇ ਪਰਮਤ ਫਿਰਤ ਬਹੁ ਜਨਮ ਬੇਲਾਨੇ। ਇਹ ਜਿਹੜਾ ਮਨ ਹੈ ਭਰਮ ਦਾ ਫਿਰਦਾ ਹੈ ਤੇ ਇਸ ਮਨ ਨੇ ਪਤਾ ਨੀ ਕਿੰਨੇ ਜਨਮ ਧਾਰਨ ਕੀਤੇ ਨੇ। ਕਦੀ ਪਰਾਇਆ ਤਨ ਵੇਖਦਾ, ਕਦੀ ਪਰਾਇਆ ਧਨ ਵੇਖਦਾ, ਇਹ ਇੱਕ ਇੱਕ ਦਿਨ ਵਿੱਚ ਪਤਾ ਨੀ ਕਿੰਨੀ ਵਾਰ ਜੰਮਣ ਮਰਨ ਦੇ ਚੱਕਰਾਂ ਵਿੱਚ ਪਿਆ। ਪਰਮਤ ਫਿਰਤ ਬਹੁ ਜਨਮ ਬੇਲਾਨੇ, ਤਨ ਮਨ ਧਨ ਨਹੀਂ ਧੀਰੇ। ਹੁਣ ਯਾਰ ਦੀ ਗੱਲ ਕੀਤੀ, ਇਸਨੇ ਯਾਰ ਕੀ ਭਲਾ? ਪਰਮਤ ਫਿਰਤ ਬਹੁ ਜਨਮ ਬੇਲਾਨੇ, ਤਨ ਮਨ ਧਨ ਨਹੀਂ ਧੀਰੇ, ਲਾਲਚ ਬਿਖ। ਯਾਰ ਕੀ ਹੈ ਜੀ ਭਲਾ? ਲਾਲਚ। ਆਪਾਂ ਗੱਲ ਕੀਤੀ ਸੀ ਨਾ ਵੀ ਜ਼ਹਿਰ ਛੱਡਣਾ ਹੈ, ਤੇ ਜ਼ਹਿਰ ਕੀ ਹੈ ਭਲਾ? ਲਾਲਚ ਹੀ ਇੱਕ ਜ਼ਹਿਰ ਹੈ, ਤੇ ਲਾਲਚ ਬੰਦੇ ਦੇ ਜੀਵਨ ਵਿੱਚ ਬੰਦੇ ਨੂੰ ਮਾਰਦਾ। ਦੁਨੀਆਂ ਦੇ ਅੰਦਰ ਜਦੋਂ ਬੰਦਾ ਆਤਮਿਕ ਤੌਰ ਤੇ ਮਰਦਾ, ਕਿਉਂ ਮਰਦਾ? ਜਦੋਂ ਲਾਲਚ ਆਉਂਦਾ ਜੀਵਨ ਵਿੱਚ। ਕਿੰਨੇ ਘਰ, ਕਿੰਨੀਆਂ ਜ਼ਿੰਦਗੀਆਂ ਤਬਾਹ ਕੀਤੀਆਂ ਕਿਹਨੇ ਕੀਤੀਆਂ ਜੀ? ਲਾਲਚ ਨੇ। ਪਰਿਵਾਰਾਂ ਦੇ ਪਰਿਵਾਰ ਦੁਖੀ ਨੇ, ਪਰਿਵਾਰਾਂ ਦੇ ਪਰਿਵਾਰ ਇਸ ਜ਼ਹਿਰ ਦੇ ਕਾਰਨ ਆਪਣੀ ਜ਼ਿੰਦਗੀ ਤਬਾਹ ਕਰਕੇ ਚਲੇ ਗਏ। ਕਈਆਂ ਨੂੰ ਕਿ ਸਰਕਾਰੀ ਨੌਕਰੀ ਮਿਲਦੀ ਨਹੀਂ, ਤਰਲੇ ਲੈਂਦੇ ਨੇ ਵੀ ਸਾਨੂੰ ਸਰਕਾਰੀ ਜੋਬ ਮਿਲ ਜਾਏ। ਜਿਹਨਾਂ ਨੂੰ ਮਿਲਦੀ ਹੈ, ਨੌਕਰੀ ਦੇ ਉੱਤੇ ਬੈਠੇ ਵੀ ਨੇ, ਕਰ ਵੀ ਰਹੇ ਨੇ, ਪਰ ਲਾਲਚ ਦੇ ਕਾਰਨ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ। 30-40 ਹਜ਼ਾਰ ਰੁਪਇਆ, 50 ਹਜ਼ਾਰ ਤਨਖਾਹ ਹੈਗੀ ਵੀ ਹੈ, ਪਰ ਉੱਤੋਂ ਕੁਝ ਨਾ ਕੁਝ ਮਿਲ ਜਾਏ, ਕਿਉਂਕਿ ਖਰਚੇ ਪਰਿਵਾਰਾਂ ਦੇ ਇੰਨੇ ਵੱਡੇ ਵਧਾ ਲਏ ਨੇ ਵੀ ਉਹ ਜਿਹੜੀ ਤਨਖਾਹ ਮਿਲਦੀ ਉਹਦੇ ਨਾਲ ਗੁਜ਼ਾਰਾ ਕੋਈ ਨਹੀਂ ਹੁੰਦਾ। ਫਿਰ ਉਹ ਲਾਲਚ ਕਰਦਾ, ਲਾਲਚ ਜਦੋਂ ਕਰਦਾ ਤੇ ਲਾਲਚ ਦੇ ਕਾਰਨ ਰਿਸ਼ਵਤ ਲੈਂਦਾ। ਫਿਰ ਤੁਸੀਂ ਵੇਖੋ ਕਿੰਨੇ ਪੁਲਿਸ ਮੁਲਾਜ਼ਮ, ਕਿੰਨੇ ਬਿਜਲੀ ਮਹਿਕਮੇ ਦੇ, ਅਖਬਾਰਾਂ 'ਚ ਤੁਹਾਨੂੰ ਇੱਕ ਅੱਧਾ ਕੋਈ ਨਾ ਕੋਈ ਰੋਜ਼ ਹੀ ਮਿਲ ਜਾਂਦਾ। ਇੱਕ ਬੰਦਾ ਚਾਹੁੰਦਾ ਮੈਨੂੰ ਕਿਤੇ 10-15 ਹਜ਼ਾਰ ਵਾਲੀ ਮਿਲ ਜਾਏ, ਮੈਂ ਗੁਜ਼ਾਰਾ ਕਰਨ ਜੋਗਾ ਹੋ ਜਾਵਾਂ। ਇੱਕ 40-50 ਹਜ਼ਾਰ ਰੁਪਇਆ ਲੈ ਰਿਹਾ, ਉਹ ਵੀ ਰਿਸ਼ਵਤ ਲੈਂਦਾ ਫੜਿਆ ਜਾਂਦਾ। ਕਾਰਨ ਯਾਰ ਨੇ, ਕਿਹੜਾ ਯਾਰ ਸੀ? ਹੁਣ ਕਿਹੜੇ ਯਾਰ ਨੇ ਉਹਨੂੰ ਫਸਾਇਆ? ਲਾਲਚ ਨੇ। ਲਾਲਚ ਉਹਦੇ ਜੀਵਨ 'ਚ ਆ ਗਿਆ, ਲਾਲਚ ਕਾਰਨ ਰਿਸ਼ਵਤ ਲੈਂਦਾ ਫੜਿਆ ਗਿਆ।
ਕਿੱਥੇ 40-50 ਹਜ਼ਾਰ ਲੈਂਦਾ ਸੀ ਉਹ ਵੀ ਗਈ। ਹੁਣ ਪਰਿਵਾਰ ਵਾਲੇ ਘਰ ਬੈਠੇ ਨੇ, ਉਹ ਜੇਲ੍ਹ 'ਚ ਬੈਠਾ, ਜੇਲ੍ਹ ਦੇ ਵਿੱਚ ਉਹਨੂੰ ਰੋਟੀਆਂ ਖਾਣੀਆਂ ਪੈ ਰਹੀਆਂ ਨੇ, ਉਹਦੇ ਮੁਤਾਬਕ ਗੁਲਾਮ ਰਹਿਣਾ ਪੈ ਰਿਹਾ, ਉੱਥੇ ਉਹਦੀ ਉਹਨਾਂ ਦੀ ਮਰਜ਼ੀ ਮੁਤਾਬਕ ਜ਼ਿੰਦਗੀ ਜਿਉਣੀ ਪੈ ਰਹੀ ਹੈ। ਅੱਜ ਉਹਨੂੰ ਕਿਹੜੀ ਚੀਜ਼ ਨੇ ਮਾਰਿਆ? ਉਹਦੇ ਲਾਲਚ ਰੂਪੀ ਜ਼ਹਿਰ ਨੇ। ਕਿੰਨੇ ਪਰਿਵਾਰਾਂ ਦੇ ਪਰਿਵਾਰ ਨੂੰਹ ਨੂੰ ਤੰਗ ਕਰਦੇ ਸੀ ਵੀ ਦਾਜ ਲੈ ਕੇ ਆ, ਹੋਰ ਦਾਜ ਲੈ ਕੇ ਆ, ਹੋਰ ਦਾਜ ਲੈ ਕੇ ਆ। ਅਖੀਰ ਵਿਚਾਰੀ ਨੇ ਅੱਕੀ ਸੜੀ ਨੇ ਗੋਲੀਆਂ ਸਲਫਾਤ ਦੀਆਂ ਖਾ ਲਈਆਂ, ਟ੍ਰੇਨ ਥੱਲੇ ਸਿਰ ਦੇ ਤੱਕ ਬਿਜਲੀ ਨੇ ਆਪਣੇ ਆਪ ਨੂੰ ਲਾ ਲਿਆ, ਮਗਰ ਜਿਹੜਾ ਸਹੁਰਾ ਪਰਿਵਾਰ ਸੀ ਬੱਝ ਗਿਆ ਠਾਣੇ, ਜੇਲ੍ਹਾਂ ਦੇ ਵਿੱਚ ਧੱਕੇ ਖਾ ਰਹੇ, ਸੱਸ ਇਸੇ ਕੇਸ ਫਸ ਗਈ, ਸਹੁਰਾ ਫਸ ਗਿਆ, ਪਤੀ ਨੂੰ ਜੇਲ੍ਹ ਹੋ ਗਈ। ਤੁਹਾਨੂੰ ਕਿੰਨੇ ਪਰਿਵਾਰ ਇੱਦਾਂ ਦੁਨੀਆਂ ਦੇ ਵਿੱਚ ਮਿਲ ਜਾਣਗੇ ਜਿਹੜੇ ਲਾਲਚ ਕਰਕੇ, ਵੈਸੇ ਸਿਆਣੇ ਕਹਿੰਦੇ ਕਮਾਈ ਕਰਕੇ ਚੀਜ਼ ਲਓ, ਵੈਸੇ ਬੜਾ ਹੀ ਬੜਾ ਗੰਦਾ ਜ਼ਹਿਰ ਹੈ, ਬੜਾ ਦਾਜ ਦੀ ਪ੍ਰਥਾ ਨਾ, ਬੜਾ ਗੰਦਾ ਜ਼ਹਿਰ ਹੈ। ਤੁਸੀਂ ਆਪਣੇ ਬੱਚੇ ਨੂੰ ਆਪਣੀ ਕਮਾਈ ਕਰਕੇ ਚੀਜ਼ ਲੈ ਕੇ ਦਿਓ, ਉਹਨਾਂ ਨੂੰ ਇੱਕ ਤਾਂ ਕਦਰ ਹੋਏਗੀ, ਦੂਜੀ ਸਮਾਜ ਵਿੱਚ ਧੀ ਜੰਮਣ ਲੱਗਿਆ ਕਦੀ ਦੁੱਖ ਨਹੀਂ ਹੋਏਗਾ। ਜੇ ਸਮਾਜ ਵਿੱਚ ਇੱਦਾਂ ਦੀ ਪ੍ਰਥਾ ਚੱਲ ਪੈ, ਧੀ ਜੰਮਣ ਦੀ ਤਕਲੀਫ ਕਾਹਦੀ ਭਲਾ ਜੀ? ਧੀ ਜੰਮਣ ਲੱਗਿਆ ਕਿਸੇ ਨੂੰ ਦੁੱਖ ਕਾਹਦਾ? ਧੀ ਜੰਮਣ ਲੱਗਿਆ ਕਿਸੇ ਦੇ ਘਰ ਦਾ ਮਾਹੌਲ ਕਿਉਂ ਵਿਗੜੇਗਾ? ਕਿਉਂਕਿ ਅੱਜ ਪ੍ਰੋਬਲਮ ਇਹ ਖੜੀ ਹੈ ਵੀ ਜਦੋਂ ਧੀ ਜਨਮ ਲੈਂਦੀ ਹੈ, ਨਾਲ ਹੀ ਬੰਦਾ ਮਾਰਕੀਟ ਵਿੱਚ ਗੱਡੀਆਂ ਦਾ, ਮੋਟਰਸਾਈਕਲਾਂ ਦਾ ਰੇਟ ਪਤਾ ਕਰਨਾ ਸ਼ੁਰੂ ਕਰਦਾ ਵੀ ਜਦੋਂ ਧੀ ਵਿਆਹੁਣੀ ਉਦੋਂ ਕਿਹੜਾ ਕਿਹੜਾ ਸਮਾਨ ਦੇਣਾ ਪੈਣਾ ਨਾਲ। ਤੇ ਕਈ ਇੱਥੋਂ ਤੱਕ ਲਾਲਚੀ ਹੁੰਦੇ ਨੇ, ਪੁੱਤਰ ਦੀ ਮੰਗਣੀ ਹੋ ਵੀ ਜਾਂਦੀ ਹੈ, ਪੁੱਤਰ ਦੀ ਮੰਗਣੀ ਹੋ ਜਾਂਦੀ ਹੈ, ਮੰਗਣੀ ਹੋਣ ਤੋਂ ਬਾਅਦ ਇੱਕ ਰਿਸ਼ਤਾ ਹੋਰ ਆਉਂਦਾ, ਕਹਿੰਦੇ ਵੀ ਇਹਨਾਂ ਨੇ ਕਿੰਨੀ ਕਿਹੜੀ ਗੱਡੀ ਦੇਣੀ ਹੈ, ਉਹ ਲਾਗੋ ਦੱਸਦੇ ਜੀ ਇਹਨਾਂ 'ਤੇ 2.5 ਤੋਂ 3 ਕੁ ਲੱਖ ਵਾਲੀ ਦੇਣੀ ਹੈ, ਜਿਹਨਾਂ ਨਾਲ ਰਿਸ਼ਤਾ ਹੋਇਆ ਹੁੰਦਾ। ਮਗਰੋਂ ਇੱਕ ਰਿਸ਼ਤਾ ਹੁੰਦਾ, ਕਹਿੰਦੇ ਇਹ 8 ਲੱਖ ਵਾਲੀ ਦੇਣ ਨੂੰ ਤਿਆਰ ਨੇ, ਬੰਦਾ 4 ਲੱਖ ਬਦਲੇ 2.5-3 ਲੱਖ ਹੋਰ ਬਦਲੇ ਰਿਸ਼ਤੇ ਨੂੰ ਜਵਾਬ ਦੇ ਦਿੰਦਾ, ਬਹਾਨਾ ਬਣਾ ਦਿੰਦਾ ਕੋਈ ਨਾ ਕੋਈ, ਤੁਹਾਡੇ ਨਾਲ ਗੱਲ ਨਹੀਂ ਸਾਡੀ ਬਣਨੀ, ਕਿਉਂਕਿ ਸੁੱਖ ਨਾਲ ਕਹਿੰਦਾ ਵੀ ਇੰਨਾ ਪੈਸਾ ਸਾਡੇ ਕੋਲ, ਮੁੰਡਾ ਹੈ ਸਾਡਾ, ਇੰਨਾ ਜ਼ਮੀਨ ਜਾਇਦਾਦ ਹੈ ਸਾਡੀ, ਅਤੇ ਸਾਡੇ ਮੁਤਾਬਕ ਤਾਂ ਸਾਨੂੰ ਦੇਣਾ ਚਾਹੀਦਾ ਨਾ ਸਮਾਨ ਉਹਨਾਂ ਨੂੰ। ਉੱਦਾਂ ਅਸੀਂ ਗੁਰਦੁਆਰਿਆਂ ਵਿੱਚ ਆਣ ਕੇ ਬੇਨਤੀਆਂ ਵੀ ਕਰਦੇ ਹਾਂ, ਤਰਲੇ ਵੀ ਮਾਰਦੇ ਹਾਂ, ਲਿਲਕੜੀਆਂ ਵੀ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਜਿੰਨਾ ਮਰਜ਼ੀ ਅਸੀਂ ਰੌਲਾ ਪਾਈ ਜਾਈਏ ਵੀ ਧੀਆਂ ਜਿਹੜੀਆਂ ਨੇ ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ, ਧੀਆਂ ਨੂੰ ਜਿਹੜਾ ਖਤਮ ਕਰ ਰਹੇ ਅਸੀਂ, ਪਰ ਇਹਨੂੰ ਰੋਕੇਗਾ ਕੌਣ ਜੀ? ਪੁੱਤਰ ਜਨਮ ਲੈਂਦਾ ਨਾਲ ਹੀ ਸਾਡੇ ਦਿਮਾਗ 'ਚ ਹੁੰਦਾ ਵੀ ਆਉਣਾ ਹੀ ਹੈ, ਜੋ ਆਉਣਾ ਆਉਣਾ ਹੀ ਹੈ। ਧੀ ਵਿਆਹੀ ਗਈ, ਧੀ ਘਰ 'ਚ ਜੰਮੀ ਗਈ, ਅਤੇ ਉਸ ਵਕਤ ਸਾਡੇ ਦਿਮਾਗ 'ਚ ਹੁੰਦਾ ਇਹਨੂੰ ਦੇਣਾ ਪੈਣਾ ਜੀ। ਹੁਣ ਸਮਾਂ ਆਇਆ ਧੀਆਂ ਨੂੰ ਪੜ੍ਹਾਉਣ ਲੱਗ ਪੈਣੇ, ਤਾਂ ਧੀਆਂ ਨੂੰ ਕਹਿਣਾ ਇਹਨੂੰ ਪੜ੍ਹਾਓ ਨਾ, ਇਹਨੂੰ ਪੜ੍ਹਾ ਕੇ ਕਰਨਾ ਕੀ, ਇਹਨਾਂ ਦੇ ਅਸਲ 'ਚ ਬਗਾਨੇ ਘਰ ਹੀ ਜਾਣਾ, ਵਿਚਾਰੀ ਦਾ ਆਪਣਾ ਘਰ ਬਣਦਾ ਕੋਈ ਨਹੀਂ, ਉਹਦਾ ਆਪਣਾ ਘਰ ਕੋਈ ਨਹੀਂ ਬਣਦਾ। ਪ੍ਰੋਫੈਸਰ ਇੰਦਰ ਸਿੰਘ ਘੱਗਾ ਨੇ ਇੱਕ ਪੁਸਤਕ ਲਿਖੀ, ਬਗਾਨੀ ਧੀ ਪਰਾਇਆ ਧਨ, ਵੀ ਧੀ ਨੂੰ ਤਾਂ ਕੋਈ ਆਪਣਾ ਕਹਿੰਦਾ ਹੀ ਨਹੀਂ, ਪੇਕਿਆਂ ਘਰ ਆਉਂਦੀ ਹੈ ਅਤੇ ਕਹਿੰਦੇ ਬਗਾਨੀ ਹੈ, ਇਹਨੇ ਤਾਂ ਉੱਧਰ ਜਾਣਾ, ਸਹੁਰਿਆਂ ਦੇ ਘਰ ਜਾਣਾ, ਸਹੁਰੇ ਆਉਂਦੇ ਵੀ ਤੂੰ ਤੇਰਾ ਤਾਂ ਘਰ ਹੈ ਹੀ ਨਹੀਂ, ਤੂੰ ਤਾਂ ਤੇਰੇ 'ਤੇ ਤੂੰ ਸਦਾ ਰਹਿਣ ਵਾਸਤੇ ਥੋੜ੍ਹਾ ਆਈ ਹੈ, ਅਤੇ ਘਰ ਸਾਡਾ, ਸੱਸ ਕਹਿੰਦੀ ਮੇਰਾ ਵਾ, ਸਹੁਰਾ ਕਹਿੰਦਾ ਮੇਰਾ, ਪਤੀ ਕਹਿੰਦਾ ਮੇਰਾ, ਦੱਸੋ ਜੀ ਧੀ ਦਾ ਘਰ ਕਿਹੜਾ ਫਿਰ, ਕੋਈ ਦੱਸੇਗਾ ਧੀ ਦਾ ਘਰ ਕਿਹੜਾ? ਅਸੀਂ ਭਾਵੇਂ ਗੁਰਦੁਆਰਿਆਂ 'ਚ ਬੈਠੇ ਸੋ ਕੋ ਮੰਦਾ ਕਿ ਜਿੱਤ ਜੰਮੇ ਰਾਜਾਨ ਦੀਆਂ ਟਾਰਾਂ ਲਾਈ ਜਾਂਦੇ, ਪੜ੍ਹੀ ਜ਼ਰੂਰ ਜਾਂਦੇ ਅਸੀਂ, ਪਰ ਅਸੀਂ ਬਣ ਦਾ ਮਾਣ ਸਤਿਕਾਰ ਦਿੱਤਾ ਹੀ ਨਹੀਂ, ਉਸ ਬਣੇ ਅਸੀਂ ਤੁਰਨ ਦਾ ਯਤਨ ਕੀਤੇ ਕੋਈ ਨਹੀਂ। ਇਹ ਬਿਮਾਰੀ ਉਦੋਂ ਠੱਲ ਪੈਣੀ ਜਦੋਂ ਤੁਹਾਡੇ ਘਰ ਪੁੱਤਰ ਜਨਮ ਲਵੇ, ਕਿ ਤਹੀਆ ਕਰ ਲਓ ਨਾ, ਸਮਾਗਮਾਂ ਦਾ ਫਾਇਦਾ ਤਾਂ ਹੀ ਹੈ, ਇੱਕ ਤਹੀਆ ਕਰ ਲਓ ਵੀ ਮੈਨੂੰ ਧੀ ਦਾ ਤਾਂ ਪਤਾ ਨਹੀਂ ਕਿੱਦਾਂ ਦੇ ਅੱਗੇ ਸਹੁਰੇ ਮਿਲਣੇ ਨੇ, ਪਰ ਜਦੋਂ ਪੁੱਤਰ ਵਿਆਹੁਣ ਜਾਣਾ ਨਾ, ਜਿਹੜਾ ਨੂੰਹ ਨੇ ਲਾਵਾਂ 'ਤੇ ਸੂਟ ਪਾਉਣਾ ਉਹ ਵੀ ਆਪਣੇ ਘਰੋਂ ਬਣਾ ਕੇ ਖਾਣਾ। ਤੁਸੀਂ ਕਈ ਧੀਆਂ ਨੂੰ ਜਨਮ ਤੋਂ, ਜਿਹੜੀ ਜਨਮ ਵੇਲੇ ਧੀ ਮਾਰੀ ਜਾਂਦੀ ਉਹਨੂੰ ਮਰਨ ਤੋਂ ਬਚਾ ਸਕਦੇ ਹੋ, ਜ਼ਹਿਰ ਹੀ ਹੈ, ਬਾਰ ਬਾਰ ਜ਼ਹਿਰ ਹੈ ਆਪਣੇ ਬੱਚਿਆਂ ਦੇ ਜੀਵਨ 'ਚ ਘੋਲਿਆ ਜਾ ਰਿਹਾ, ਘੋਲਿਆ ਜਾ ਰਿਹਾ। ਪੁੱਤਰ ਨੂੰ ਬਾਰ ਬਾਰ ਕਹੀ ਜਾਣਾ ਪੁੱਤ ਤੇਰਾ ਹੀ ਹੈ ਸਭ ਕੁਝ, ਜੇ ਭੈਣ ਭਰਾ ਹੈਗੇ ਵੀ ਨੇ, ਧੀ ਨੂੰ ਇਹ ਅਹਿਸਾਸ ਕਰਾਉਣਾ ਤੇਰਾ ਕੁਝ ਵੀ ਨਹੀਂ ਹੈ, ਪੁੱਤ ਨੂੰ ਕਹਿਣਾ ਸਾਰਾ ਕੁਝ ਤੇਰਾ ਹੀ ਹੈ, ਉਹ ਕਹਿੰਦਾ ਸਾਰਾ ਕੁਝ ਮੇਰਾ, ਭਾਵੇਂ ਮੈਂ ਸਮੈਕ ਪੀਵਾਂ, ਭਾਵੇਂ ਮੈਂ ਸ਼ਰਾਬ ਪੀਵਾਂ, ਭਾਵੇਂ ਮੈਂ ਡੋਡੇ ਖਾਵਾਂ, ਭਾਵੇਂ ਮੈਂ ਪੁੱਕੀ ਖਾਵਾਂ, ਹੈ ਹੀ ਬਾਪੂ ਮੇਰਾ, ਤੈਨੂੰ ਇਹਦੇ ਨਾਲ ਕੀ ਮਤਲਬ, ਜਦੋਂ ਤੁਸੀਂ ਕਹਿ ਹੀ ਦਿੱਤਾ ਸਭ ਕੁਝ ਤੇਰਾ ਪੁੱਤ, ਹੁਣ ਇਹ ਪੁੱਤ ਦੀ ਮਰਜ਼ੀ ਹੈ ਨਾ ਵੀ ਉਹ ਕਹਿੰਦਾ। ਅਤੇ ਵੈਸੇ ਇਸ ਵਕਤ ਸਮਾਜ ਵਿੱਚ ਜਿੰਨੇ ਲੋਕ ਪੁੱਤਰਾਂ ਦੇ ਹੱਥੋਂ ਦੁਖੀ ਨੇ, ਧੀਆਂ ਹੱਥੋਂ ਐਵਰੇਜ ਪੱਖੋਂ ਬਹੁਤ ਘੱਟ ਲੋਕ ਦੁਖੀ ਨੇ। ਧੀ ਵਿਚਾਰੀ ਨੇ ਕਾਹਦਾ ਦੁੱਖ ਜੀ, ਹੁਣ ਤੁਸੀਂ ਸਹੁਰੇ ਘਰ ਵਿਆਹ ਤਾਂ ਚਲੇਗੀ, ਵਿਚਾਰੀ ਨੂੰ ਮਰਜ਼ੀ ਹੋਈ 2 ਰੁਪਈਏ ਦੇ ਦਿਓ, ਪੇਕੇ ਆਈ ਮਰਜ਼ੀ ਹੋਈ ਨਾ ਦੇ ਦਿਓ, ਇਹ ਤਾਂ ਗਲ 'ਚ ਅੰਗੂਠਾ ਪਾ ਕੇ ਦਿੰਦਾ ਜਿਹੜੇ ਅਸੀਂ ਕਿਨੇ ਬਾਬਿਆਂ ਕੋਲੋਂ ਮੰਗ ਮੰਗ ਲਏ ਨੇ। ਅਸੀਂ ਉਹ ਕਹਿੰਦੇ ਨਾ ਫਲਾਣੇ ਬਾਬਾ ਜੀ ਦੀ ਅਰਦਾਸ ਨਾਲ ਹੋਇਆ, ਫਲਾਣੇ ਬਾਬਾ ਮਹਾਂਪੁਰਖਾਂ ਦੀ ਕਿਰਪਾ ਕੀਤੀ ਫਿਰ ਸਾਡੇ ਘਰ ਪੁੱਤ ਹੋਇਆ। ਇਸ ਵਾਰ ਹਾਲਾਤ ਕਿੰਨੇ ਭਿਅੰਕਰ ਨੇ, ਕਦੀ ਸਮਾਂ ਵੇਖੇ ਕਿੰਨੇ ਕਿੰਨਾ ਕਿੰਨਾ ਹਾਲਾਤ, ਇਹ ਸਾਰਾ ਕੁਝ ਹੋਰ ਕਿਹਾ ਸਾਡੇ ਜ਼ਹਿਰ ਨੇ ਪੈਦਾ ਕੀਤਾ। ਅਸਲ ਦੇ ਵਿੱਚ ਗੁਰੂ ਦੇ ਕੋਲ ਤਾਂ ਜੀਵਨ ਜਾਲ 'ਚ ਮੰਗਣਾ, ਵੈਸੇ ਦੁਨੀਆਂ ਅੰਦਰ ਬਹੁਤ ਲੋਕ
ਗੁਰੂ ਕੋਲੋਂ ਕੁਝ ਨਹੀਂ ਮੰਗਦੇ, ਗੁਰੂ ਨੇ ਉਹਨਾਂ ਨੂੰ ਸਭ ਕੁਝ ਦਿੱਤਾ। ਮੰਗਣਾ ਤੇ ਜੀਵਨ ਹੈ, ਅਸੀਂ ਪਦਾਰਥਾਂ ਤੇ ਖਲੋਤੇ ਹੋਏ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ, ਅਸੀਂ ਆਪਣੀਆਂ ਲਿਸਟਾਂ ਲੈ ਕੇ ਆਉਂਦੇ। ਗੁਰੂ ਕੋਲ ਤਾਂ ਜੀਵਨ ਮੰਗਣਾ, ਮਹਾਰਾਜ ਜੋ ਦਿੱਤਾ ਹੈ ਅਸੀਂ ਉਹਦਾ ਧੰਨਵਾਦ ਕਰ ਲਈਏ, ਇਹੋ ਹੀ ਬਹੁਤ ਹੈ। ਜੋ ਤੁਸੀਂ ਬਖਸ਼ਿਸ਼ ਕੀਤੀ ਹੈ ਨਾ, ਇਹੋ ਹੀ ਕਰ ਲਈਏ ਤੇ ਬਹੁਤ ਵੱਡੀ ਗੱਲ ਹੈ। ਹੁਣ ਭਗਤ ਧੰਨਾ ਜੀ ਕਹਿੰਦੇ ਨੇ ਵੀ ਸਭ ਤੋਂ ਵੱਡੀ ਗੱਲ ਕੀ ਹੈ, ਬੰਦਿਆ ਤੇਰੇ ਅੰਦਰ ਯਾਰ ਲਾਲਚ ਹੈ। ਪਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ, ਲਾਲਚ ਬਿਖ ਕਾਮ ਲੁਭਦ ਰਹਤਾ, ਮਨ ਬਿਸਰੇ ਪ੍ਰਭ ਹੀਰੇ। ਲਾਲਚ ਨੇ ਰੱਬ ਭੁਲਾਤਾ, ਲਾਲਚ ਨੇ ਕੀ ਭੁਲਾਤਾ ਜੀ, ਰੱਬ। ਜਦੋਂ ਲਾਲਚ ਆਉਂਦਾ ਰੱਬ ਕਿੱਥੇ ਜੀ, ਜਦੋਂ ਅੰਦਰ ਜੀਵਨ ਚ ਲਾਲਚ ਆ ਗਿਆ ਪਰਮੇਸ਼ਰ ਕਿੱਥੇ ਉਦੋਂ। ਬਿਖ ਫਲ ਮੀਠ ਲੱਗੇ ਮਨ ਬੌਰੇ, ਇਸ ਬੌਰੇ ਮਨ ਨੂੰ ਜ਼ਹਿਰ ਦੇ ਫਲ ਕਿੰਨੇ ਮਿੱਠੇ ਲੱਗਦੇ ਨੇ, ਇਸ ਬੌਰੇ ਮਨ ਨੂੰ ਜ਼ਹਿਰ ਕਿੰਨਾ ਚੰਗਾ ਲੱਗਦਾ। ਬਿਖ ਫਲ ਮੀਠ ਲੱਗੇ ਮਨ ਬੌਰੇ, ਚਾਰ ਵਿਚਾਰ ਨ ਜਾਣੇ ਆ। ਇਹਨੂੰ ਚਾਰ ਵਿਚਾਰ ਦਾ ਅਰਥ ਹੈ ਸੁੰਦਰ ਵਿਚਾਰਾਂ ਤੇ ਜਾਣਦਾ ਹੀ ਨਹੀਂ ਇਹ ਮਨ, ਇਹਨੂੰ ਤੇ ਜ਼ਹਿਰ ਦੀਆਂ ਗੱਲਾਂ ਦੱਸੋ ਤੇ ਚੰਗੀਆਂ ਲੱਗਦੀਆਂ ਨੇ। ਬਿਖ ਫਲ ਮੀਠ ਲੱਗੇ ਮਨ ਬੌਰੇ, ਚਾਰ ਵਿਚਾਰ ਨ ਜਾਣੇ ਆ। ਗੁਣ ਤੇ ਪ੍ਰੀਤ ਵੱਡੀ ਅਨ ਭਾਂਤੀ, ਗੁਣਾਂ ਨਾਲੋਂ ਪ੍ਰੀਤ ਘਟ ਗਈ ਤੇ ਔਗੁਣਾਂ ਨਾਲ ਪ੍ਰੀਤ ਵੱਧ ਗਈ। ਗੁਣ ਤੇ ਪ੍ਰੀਤ ਵੱਡੀ ਅਨ ਭਾਂਤੀ, ਜਨਮ ਮਰਨ ਫਿਰ ਤਾਨੇ, ਜਨਮ ਮਰਨ ਦਾ ਤਾਣਾ ਇਹਨੇ ਆਪੇ ਤਾਂ ਲਿਆ। ਪਰ ਧਨ ਪਰ ਧਨ ਪਰਤੀ ਨਿੰਦਾ, ਪਰ ਅਪਵਾਦ ਨ ਛੂਟੇ। ਹੁਣ ਸਾਰੀ ਜ਼ਿੰਦਗੀ ਬੰਦਾ ਬੇਈਮਾਨੀਆਂ ਕਰਦਾ ਮਰ ਜਾਂਦਾ, ਜਿੱਦਣ ਉਹਦਾ ਪੈਂਦਾ ਭੋਗ ਤੇ ਅਸੀਂ ਗਲ ਵਿੱਚ ਪਾ ਕੇ ਹਜ਼ੂਰੀਆ, ਉਹਦੇ ਬਾਰੇ ਇਹੋ ਹੀ ਕਹਿੰਦੇ ਮਹਾਰਾਜ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ, ਆਪ ਜੀ ਦੇ ਦਰ ਘਰ ਦਾ ਪ੍ਰੀਤਮ, ਆਪ ਜੀ ਦੇ ਚਰਨਾਂ ਦਾ ਭੌਰਾ, ਆਪ ਜੀ ਵੱਲੋਂ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਭੋਗ ਕੇ ਅਕਾਲ ਚਲਾਣਾ ਕਰ ਗਿਆ। ਇੰਝ ਕਹਿੰਦੇ ਨਾ ਅਸੀਂ। ਹੁਣ ਜਿਹਨਾਂ ਬੰਦਿਆਂ ਦੇ ਪੈਸੇ ਲੈ ਕੇ ਮਰਿਆ, ਕਦੀ ਵੇਖਿਓ ਤੁਸੀਂ, ਜਿਹਨਾਂ ਦੇ ਤੇ ਜਿਹਨਾਂ ਕੋਲੋਂ ਤੇ ਲੈਣੇ ਹੁੰਦੇ ਨੇ ਨਿਆਣੇ, ਉਹਨਾਂ ਦੇ ਦਰਵਾਜ਼ਿਆਂ ਤੇ ਜਾ ਕੇ ਖਲੋਂਦੇ ਨੇ ਵੀ ਸਾਡਾ ਬਾਪੂ ਚੜ੍ਹਾਈ ਕਰ ਗਿਆ, ਭਾਈ ਸਾਡੇ ਬਾਪੂ ਨੇ ਤੁਹਾਡੇ ਕੋਲੋਂ ਇੰਨੇ ਲੈਣੇ ਸੀ। ਤੇ ਜਿਹਨਾਂ ਦੇ ਬਾਪੂ ਨੇ ਦੇਣੇ ਹੁੰਦੇ ਨੇ ਉਹ ਵੀ ਮੰਗਣ ਆਉਂਦੇ ਨੇ, ਹਾਂ ਭਾਈ ਬਾਪੂ ਤੁਹਾਡੇ ਨੇ ਆਉਂਦੇ, ਭਾਈ ਬਾਪੂ ਜਾ, ਬਾਪੂ ਦੀਆਂ ਬਾਪੂ ਜਾਣੇ, ਲੈ ਬਾਪੂ ਕੋਲੋਂ ਬਾਪੂ, ਬਾਪੂ ਦੀਆਂ ਬਾਪੂ ਜਾਣੇ ਲੈ ਉਹ ਭਾਈ, ਇਕੱਠਾ ਕਰਕੇ ਅਸੀਂ ਬਾਪੂ ਨੂੰ ਪਾਏ ਨਹਿਰ ਦੇ ਵਿੱਚ, ਇੰਨੀ ਕੁ ਪੋਟਲੀ ਬਣ ਗਿਆ ਸੀ, ਲੈ ਉਹ ਨਹਿਰ ਦੇ ਵਿੱਚੋਂ ਸੁੱਟ ਆਏ ਅਸੀਂ, ਗਾਂਹ ਦੀਆਂ ਗਾਂਹ ਚਲੇ ਗਈਆਂ ਹੋਣੀਆਂ ਕਿਤੇ ਨਾ ਕਿਤੇ ਅੱਡੀਆਂ, ਪੁੱਛ ਲਓ ਬਾਪੂ। ਕਿਉਂਕਿ ਜਿਹਦੇ ਜਿਹਨਾਂ ਕੋਲੋਂ ਲੈਣੇ ਉਹਨਾਂ ਦੇ ਦਰਵਾਜ਼ੇ ਤੇ ਖਲੋ ਗਏ, ਜਿਹਨਾਂ ਦੇ ਦੇਣੇ ਸੀ ਹੁਣ ਸਾਡੇ ਵਰਗੇ ਤੇ ਅਰਦਾਸਾਂ ਕਰ ਰਹੇ ਉਹਨਾਂ ਦੇ ਬਦਲੇ, ਵੀ ਇਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਹੁਣ ਜਿਹਨਾਂ ਦੇ ਲੈ ਕੇ ਪੈਸੇ ਮਰ ਗਿਆ ਭਲਾ ਉਹਨਾਂ ਨੂੰ ਗੁਰਮੁਖ ਲੱਗਦਾ ਉਹ, ਕਿਉਂ ਜੀ ਉਹਨਾਂ ਨੂੰ ਗੁਰਮੁਖ ਲੱਗੂ ਕਦੇ। ਇੱਕ ਬੰਦਾ ਵਿੱਚੇ ਬੈਠਾ ਹੁੰਦਾ ਸੰਗਤ ਦੇ ਵਿੱਚ, ਉਹ ਕਹਿੰਦਾ 2.5-3 ਲੱਖ ਤੇ ਮੇਰਾ ਲੈ ਦੇਣਾ ਇਸ ਬੰਦੇ ਨੇ, ਪਤਾ ਨਹੀਂ ਮੇਰੇ ਕਿੰਨੇ ਧੋਖੇ। ਅਸੀਂ ਕਹਿੰਦੇ ਮਹਾਰਾਜ ਗੁਰਮੁਖ, ਗੁਰਮੁਖ ਜਨਮ ਸਵਾਰ, ਦਰਗਾਹ ਚੱਲਿਆ ਸੱਚੀ ਦਰਗਾਹ ਜਾਏ ਸੱਚਾ ਪਿੜ। ਉਹ ਪਿੱਛੇ ਬੈਠਾ ਵਿਚਾਰਾ ਸੋਚ ਰਿਹਾ ਹੁੰਦਾ ਵੀ ਜੇ ਇਹੋ ਜਿਹੇ ਬੰਦੇ ਨੂੰ ਸੱਚੀ ਦਰਗਾਹ ਜਾਣਾ ਤੇ ਮਾੜੇ ਬੰਦੇ ਜਿਹੜੇ ਬਿਲਕੁਲ ਚੰਗੇ ਬੰਦੇ ਉਹ ਕਿੱਥੇ ਜਾਣਗੇ, ਜੇ ਮਾੜੇ ਬੰਦਿਆਂ ਵਾਸਤੇ ਸੱਚੀ ਦਰਗਾਹ ਦੇ ਬਾਕੀ ਕਿੱਥੇ ਜਾਣਗੇ, ਸੋਚ ਕੇ ਵੇਖਿਓ। ਅਸੀਂ ਮਗਰੋਂ ਨਿਲਕਣੀਆਂ ਕਰਨ, ਵੈਸੇ ਜੀਂਦੇ ਜੀ ਆਪਣੇ ਗੁਰੂ ਦੇ ਅੱਗੇ ਬੇਨਤੀ ਕਰਨ ਦੀ ਲੋੜ ਸੀ। ਸਤਿਗੁਰੂ ਜੀ ਕਹਿੰਦੇ ਪਰ ਤਨ ਪਰ ਤਨ ਪਰ ਤੇ ਨਿੰਦਾ, ਆਵਾਜ਼ ਘੱਟ ਕਰੋ, ਪਰ ਅਪਵਾਦ ਨ ਛੂਟੈ, ਆਵਾਗਮਨ ਹੋਤ ਹੈ ਫੁੰਨ ਫੁੰਨ। ਆਵਾਗਮਨ ਕੀ ਹੁੰਦਾ ਜੀ, ਫੁੰਨ ਫੁੰਨ, ਸਕਿੰਟ ਸਕਿੰਟ 'ਚ ਬੰਦਾ ਮਰਦਾ, ਇੱਕ ਇੱਕ ਸਕਿੰਟ 'ਚ ਬੰਦਾ ਮਰਦਾ, ਜਾਮਣ ਮਰਨਾ ਨਾਲ ਨਾਲ ਹੀ ਤੁਰਿਆ ਹੁੰਦਾ। ਕਬੀਰ ਮਰਤਾ ਮਰਤਾ ਜਗਮੂਆ, ਮਰ ਪੀ ਨਾ ਜਾਣਿਆ ਕੋਏ। ਕਿਸੇ ਨੂੰ ਅਸਲੀ ਮੌਤ ਤੇ ਮਰਨੀ ਨਹੀਂ ਆਉਂਦੀ, ਵੈਸੇ ਸਕਿੰਟ ਸਕਿੰਟ ਦੀ ਮੌਤ ਰੋਜ਼ ਹੀ ਮਰਦਾ ਬੰਦਾ। ਅਸਲੀ ਮੌਤ ਹੈ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਕਬੀਰ ਮਰਤਾ ਮਰਤਾ ਜਗਮੂਆ, ਮਰ ਪੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੈ, ਬਹਰ ਨਾ ਮਰਨਾ ਹੋਏ। ਨਾਨਕ ਜੀਵਤਿਆਂ ਮਰ ਰਹੀ ਹੈ, ਐਸਾ ਜੋਗ ਕਮਾਈ ਹੈ, ਵਾਜੇ ਬਾਜੋ ਸਿੰਘੀ ਵਾਜੇ, ਤੋ ਨਿਰਪੋ ਪਦ ਪਾਈਏ। ਜਿਉਂਦੇ ਜੀ ਮਰਨਾ ਹੈ, ਜਿਉਂਦੇ ਜੀ ਮਰਨਾ, ਪਹਿਲਾ ਮਰਨ ਕਬੂਲ,
जीवन की षड्यास हो सबन की रेणुका, तो आओ हमारे पास जाओ तो प्रेम खेलन का चाओ। कोई आंदा अज सिर वढ़ के तली ते रख गुरु नूं मिलण लई, गुरु साहिब ते इंज कहिंदे ने जे तैनूं खेडण दा शौक है तां सिर वढ़ के तली ते रख के आ। इहदे की अर्थ ने भला? शरीर आ शरीर वाला सिर ते सारे झुका दिंदे ने, पर इहदे अंदर इक सिर वा जिहड़ा कदी नहीं गुरु अगे झुकदा, ਉਹ ਕੀ ਹੈ? ਖਿਆਲਾਂ ਦਾ, ਵਿਚਾਰਾਂ ਦਾ। ਉਹ ਬਾਹਰ ਹੀ ਛੱਡ ਆਉਂਦੇ ਆ ਵੀ ਜੇ ਅੰਦਰ ਜਾ ਕੇ ਝੁਕਾਤਾ ਤੇ ਸ਼ਰਾਬ ਕਿੱਥੋਂ ਪੀਵਾਂਗੇ, ਮੁੜ ਗਏ ਵਰਤ ਕਿੱਥੋਂ ਰੱਖਾਂਗੇ ਮੁੜ ਗਏ ਕਰਵਾ ਚੌਥ ਦਾ। ਭੈਣਾਂ ਸਾਡੀਆਂ ਪਹਿਲਾਂ ਹੀ ਸੋਚ ਲੈਂਦੀਆਂ ਵੀ ਸਰੀਰ ਨੂੰ ਮੱਥਾ, ਸਰੀਰ ਦਾ ਸਿਰ ਝੁਕਾ ਦਿਓ। ਇੱਕ ਖਿਆਲਾਂ ਦਾ ਸਿਰ ਵੀ ਹੈਗਾ ਅੰਦਰ, ਵਿਚਾਰਾਂ ਦਾ, ਖਿਆਲਾਂ ਦਾ ਸਿਰ। ਉਹ ਨਹੀਂ ਝੁਕਾਉਣਾ, ਉਹ ਲੈਣ ਦਾ ਤੇ ਫਿਰ ਗੁਰੂ ਨੇ ਨਵੇਂ ਵਿਚਾਰ ਦੇ ਦੇਣੇ ਨੇ। ਇੱਕ ਬੇਨਤੀ ਹੋਰ ਕਰਾਂ, ਜੇ ਭਲਾ ਵਰਤ ਰੱਖਣ ਨਾਲ ਪਤੀ ਦੀ ਲੰਬੀ ਉਮਰ ਹੁੰਦੀ ਹੋਵੇ, ਪਤੀ ਦੀ ਲੰਬੀ ਉਮਰ ਹੁੰਦੀ ਹੋਵੇ, ਤੇ ਜਿਹੜੀਆਂ ਵਿਚਾਰੀਆਂ ਔਰਤਾਂ ਬਹੁਤ ਨੇ ਜਿਹੜੀਆਂ ਭੁੱਖੀਆਂ ਹੀ ਕਈ ਕਈ ਦਿਨ ਵਿਚਾਰੀਆਂ ਗੁਜ਼ਾਰ ਦਿੰਦੀਆਂ, ਕਈ ਇਲਾਕੇ ਭਾਰਤ ਵਿੱਚ ਇੱਦਾਂ ਦੇ ਵੀ ਹੈਗੇ ਨੇ, ਉਹਨਾਂ ਦੇ ਪਤੀ ਕਦੀ ਮਰ ਨਹੀਂ ਨਾ, ਫਿਰ ਉਹਨਾਂ ਦੇ ਪਤੀ ਤੇ ਕਦੀ ਮਰ ਨਹੀਂ ਨਾ। ਤੇ ਅੰਗਰੇਜ਼ ਗੋਰੇ ਲੋਕ ਵਰਤ ਰੱਖਦੇ ਨਹੀਂ, ਫਿਰ ਤੇ ਅੰਗਰੇਜ਼ ਨਾਲ ਸਾਰੀਆਂ ਹੀ ਰੰਡੀਆਂ ਹੋ ਜਾਂਦੀਆਂ, ਉਹਨਾਂ ਉਹ ਵਰਤ ਰੱਖਦੀਆਂ ਹੀ ਨਹੀਂ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੈਗਾ, ਉਹਨਾਂ ਤੋਂ ਇਹ ਵਰਤ ਵਰਤਦਾ ਉਹਨਾਂ ਨੂੰ ਪੱਖ ਨਹੀਂ ਪਤਾ ਵੀ ਵਰਤ ਵੀ ਖਾਣਾ ਜ਼ਰੂਰੀ ਹੁੰਦਾ। ਨਾਲੇ ਇੱਕ ਬੇਨਤੀ ਹੋਰ ਸੁਣਨਾ, ਮੇਰੀਆਂ ਸਿਆਣੀਆਂ ਭੈਣਾਂ ਬੇਟੀਆਂ, ਜੀਵਨ ਨੇ ਨਾ ਜਿੰਨੀ ਔਰਤ ਨੂੰ ਉਹਨਾਂ ਹੀ ਮਰਦ ਨੂੰ, ਦੋਵੇਂ ਜੀਵਨ ਸਾਥੀ ਨੇ ਇੱਕ ਦੂਜੇ ਦੇ। ਸਗੋਂ ਔਰਤ ਦੀ ਜ਼ਿਆਦਾ ਮਹੱਤਤਾ ਹੈ, ਕਿਰਾਏ 'ਤੇ ਕਮਰਾ ਲੈਣਾ ਹੋਵੇ ਨਾ ਪਹਿਲਾਂ ਪੁੱਛਦੀ ਗ੍ਰਿਸਤੀ ਹੈਗਾ, ਭਾਈ ਪਾਠੀ ਵੀ ਰੱਖਣਾ ਹੋਵੇ ਨਾ ਗ੍ਰੰਥੀ ਉਹ ਵੀ ਪੁੱਛਦੇ ਪਹਿਲਾਂ, ਭਾਈ ਪ੍ਰਚਾਰਕ ਵੀ ਤੂੰ ਗ੍ਰਿਸਤੀ ਹੈ, ਇਹਦਾ ਮਤਲਬ ਤੁਸੀਂ ਘਰ 'ਚ ਕਿਰਾਏ 'ਤੇ ਕਮਰਾ ਦੇਣਾ ਹੋਵੇ ਪਹਿਲਾਂ ਟੱਬਰ ਵੇਖਦੇ ਹੋ, ਟੱਬਰ ਹੈਗਾ ਤੂੰ ਵੀ, ਸਾਡੀਆਂ ਵੀ ਧੀਆਂ ਭੈਣਾਂ ਨੇ, ਇਕੱਲੇ ਨੂੰ ਕਮਰਾ ਦੇਣ ਲੱਗਿਆ ਬੰਦਾ ਕਿਰਾਏ 'ਚ 100 ਵਾਰ ਸੋਚ ਜਾਵੇ, ਟੱਬਰ ਹੈ, ਪਤਨੀ ਹੈ, ਨਾਲ ਬੱਚੇ ਹੈਗੇ ਨੇ। ਪਰ ਅੱਜ ਤੱਕ ਕਦੀ ਮਰਦ ਨੇ ਔਰਤ ਲਈ ਵਰਤ ਰੱਖਿਆ ਵੀ ਮੈਨੂੰ ਵੀ ਤੇਰੀ ਜ਼ਰੂਰਤ ਹੈ, ਵੀ ਤੇਰੀ ਵੀ ਲੰਬੀ ਉਮਰ ਹੋਵੇ, ਇਹ ਸੋਚਦਾ ਬੰਦਾ ਵੀ ਤੂੰ ਗਲੋਂ ਲੈ, ਇਹ ਸੋਚਦਾ ਬੰਦਾ, ਗੁੱਸਾ ਨਾ ਮਨਾਇਓ। ਸਤਿਗੁਰ ਨੇ ਆਖਿਆ ਭੰਡ ਮੂਆ, ਭੰਡ ਭਾਲੀ ਹੈ, ਭੰਡ ਹੋਵੇ ਵਿਧਾਨ ਵੀ ਔਰਤ ਮਰਦੀ ਹੈ, ਇਹ ਤੇ ਭਲਾ ਹੋਵੇ ਦੁਨੀਆਂ ਦੇ ਅੰਦਰ ਔਰਤ ਗੁਰੂ ਨਾਨਕ ਦੇ ਘਰ ਦਾ ਦੇਣ ਨਹੀਂ ਦੇ ਸਕਦੀ। ਇੱਥੇ ਤੇ ਜਦੋਂ ਪਤੀ ਮਰਦਾ ਸੀ ਉਹ ਨਹੀਂ ਵੀ ਸੀ ਕਹਿੰਦੀ ਸੀ ਜੇ ਮੈਂ ਜਿਉਣਾ ਚਾਹੁੰਦੀ ਹਾਂ, ਉਹਨੂੰ ਇੱਥੋਂ ਦੇ ਧਾਰਮਿਕ ਲੋਕ ਜਿਉਣਾ ਦੇਣ ਦੀ ਅਧਿਕਾਰ ਹੀ ਨਹੀਂ ਸੀ ਦਿੰਦੇ, ਨਾਲ ਹੀ ਚਿਖਾ ਦੇ ਸਾੜ ਦਿੰਦੇ ਸੀ, ਸਤੀ ਪ੍ਰਥਾ। ਇਹ ਪਹਿਲੀ ਵਾਰ ਗੁਰੂ ਨਾਨਕ ਦੇ ਘਰ ਨੇ ਲਾਮਬੰਧ ਕੀਤਾ ਇਸ ਪ੍ਰੋਗਰਾਮ ਨੂੰ, ਜੇ ਦੁਨੀਆਂ ਦੇ ਅੰਦਰ ਔਰਤ ਦਾ ਪਤੀ ਚੜ੍ਹਾਈ ਕਰ ਜਾਏ ਤੇ ਛੋਟੀ ਉਮਰ ਦੇ ਵਿੱਚ ਚੜ੍ਹਾਈ ਕਰ ਜਾਏ, ਉਹਨੂੰ ਪੁਨਰ ਵਿਆਹ ਕਰਾਉਣ ਦੀ ਇਜਾਜ਼ਤ ਹੈ। ਪਹਿਲੀ ਵਾਰ ਗੁਰੂ ਅਮਰਦਾਸ ਮਹਾਰਾਜ ਨੇ ਕਾਨੂੰਨ ਪਾਸ ਕਰਾਇਆ ਸੀ ਅਕਬਰ ਦੇ ਕੋਲ, ਪੂਰੇ ਭਾਰਤ ਵਿੱਚੋਂ ਔਰਤ ਗੁਰੂ ਨਾਨਕ ਦੇ ਘਰ ਦਾ ਦੇਣ ਨਹੀਂ ਦੇ ਸਕਦੀ। ਇੱਥੇ ਵੱਡੇ ਵੱਡੇ ਡੀਂਗਾ ਮਾਰਨ ਵਾਲੇ ਤੁਰੇ ਫਿਰਦੇ ਨੇ, ਜ਼ਬਰਦਸਤੀ ਔਰਤ ਨੂੰ ਨਾਲ ਚਿਖਾ ਦੇ ਸਾੜ ਦਿੰਦੇ ਸੀ। ਪਰ ਪਤਾ ਨਹੀਂ ਅੱਜ ਗੁਰੂ ਨਾਨਕ ਸਾਹਿਬ ਜੀ ਦੀ ਗੋਦ ਅੱਜ ਸਾਡੀਆਂ ਧੀਆਂ ਨੂੰ ਚੰਗੀ ਕਿਉਂ ਨਹੀਂ ਲੱਗਦੀ? ਜਿੱਥੇ ਦੂਜੇ ਕਰਵੇ ਵਟਾਉਂਦੇ ਨੇ ਜਿਵੇਂ ਉਹ ਪਖੰਡ ਕਰਦੇ ਨੇ, ਉੱਥੇ ਸਾਡੇ ਲੋਕ ਕਰੀ ਜਾਂਦੇ ਨੇ, ਫਰਕ ਰਹਿਣ ਦਿੱਤਾ ਅਸੀਂ? ਤੁਸੀਂ ਸੋਚ ਕੇ ਦੇਖ ਲਓ ਅਸੀਂ ਕਿੱਦਾਂ ਦੀਆਂ ਕਹਾਣੀਆਂ ਬਣਾ ਕੇ ਆਪਣੇ ਜੀਵਨ ਦੇ ਵਿੱਚ ਬੈਠ ਗਏ ਹਾਂ। ਫਿਰ ਨਾਲ ਨਾ ਦਿੱਤਾ ਹੁੰਦਾ ਜੀ ਵਰਤ, ਵਰਤ ਕਾਹਦਾ ਹੁੰਦਾ? ਤੁਹਾਨੂੰ ਫਰੂਟ ਸਭ ਤੋਂ ਵੱਧ ਵਿਕਦਾ ਉਦਣ, ਰੇਹੜੀਆਂ ਤੋਂ ਫਰੂਟ ਨਹੀਂ ਮਿਲਦਾ, ਉਹ ਬੰਦਾ ਸਵੇਰ ਦਾ, ਹੁਣ ਜਿੰਨਾ ਪਾਣੀ ਸਵੇਰ ਦਾ ਤੁਸੀਂ ਰੋਕਿਆ ਹੋਵੇ ਇੱਦਾਂ, ਇਹਦਾ ਬੰਨ ਲਾਇਆ ਹੋਣਾ ਪਾਣੀ ਦਾ, ਜਦੋਂ ਬੰਨ ਤੋੜੋਗੇ ਬੰਦੇ ਨੂੰ ਤਾਂ ਰੋੜ ਕੇ ਲੈ ਜਾਣਾ ਉਹਨੇ, ਤੁਸੀਂ ਕਦੀ ਵੇਖਿਆ ਪਾਣੀ ਜਿੰਨਾ ਰੋਕਿਆ ਹੋਵੇ ਤੇ ਇੱਕਦਮ ਤੁਸੀਂ ਤੋੜੋਗੇ? ਹੁਣ ਸਵੇਰ ਦਾ ਬੰਦਾ ਬੰਨ ਲੱਗਾ, ਰੋਜ਼ਿਆਂ 'ਚ ਮੁਸਲਮਾਨ ਇੰਝ ਹੀ ਕਰਦੇ ਨੇ, ਉਹ ਸਵੇਰੇ ਉੱਠ ਕੇ ਸੂਰ ਚੜ੍ਹਨ ਤੋਂ ਪਹਿਲਾਂ ਥੋੜ੍ਹਾ ਬਹੁਤਾ ਖਾ ਲੈਂਦੇ ਨੇ, ਜਦੋਂ ਸ਼ਾਮ ਨੂੰ ਸੂਰਜ ਛਿਪਦਾ ਦਵਾਈ ਰੱਬ ਦੀ ਫਿਰ ਤੇ ਸਰੀਰ ਜਾਣੇ ਇੱਦਾਂ ਹੀ ਹੁੰਦਾ। ਬੰਦਾ ਸਵੇਰ ਦਾ, ਸਾਡੀਆਂ ਭੈਣਾਂ ਭੁੱਖੀਆਂ ਹੁੰਦੀਆਂ, ਹੁਣ ਸ਼ਾਮ ਨੂੰ ਜੋ ਮਿਲਦਾ, ਸੇਬ ਮਿਲਣ, ਕੇਲੇ ਮਿਲਣ, ਸੇਵੀਆਂ ਮਿਲਣ, ਜੋ ਮੁਝ ਹੁਣ ਸਵੇਰ ਦਾ ਖਾਧਾ ਕੋਈ ਨਹੀਂ, ਸ਼ਾਮਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਫਿਰ ਸਰੀਰ ਵੀ ਕਹਿੰਦਾ ਵੀ ਬਸ ਵਰਤ ਕਾਹਦਾ? ਵਰਤ ਕਾਹਦਾ? ਵਰਤ ਤਾਂ ਵੀ ਖਾਣਾ ਹੀ ਨਹੀਂ ਹੁਣ ਕੁਝ, ਤੇ ਨਾਲੇ ਇਹ ਕੋਈ ਨੇਤਾ ਨਹੀਂ ਹੈਗਾ, ਇਹ ਕੋਈ ਕਾਰਖਾਨੇ ਦਾ ਮਾਲਕ ਥੋੜ੍ਹਾ ਵੀ ਸਾਡੇ ਭੁੱਖੇ ਰਿਹਾ ਉਹ ਸਾਡੀ ਤਨਖਾਹ ਵਧਾ ਦੋ, ਇਹ ਲੀਡਰ ਕਾਰਖਾਨੇ ਦੇ ਮਾਲਕ ਨੇ ਨਾ ਵੀ ਤੁਸੀਂ ਭੁੱਖ ਹੜਤਾਲ 'ਤੇ ਬਹੁਤ ਸਰਕਾਰਾਂ ਦੇ ਅੱਗੇ ਧਰਨੇ ਦਿੱਤੇ ਜਾਂਦੇ ਨੇ ਉਹਨਾਂ ਦੇ ਵੀ ਮੰਗਾਂ ਮਨਾਉਣ ਲਈ, ਰੱਬ ਇਹਦਾ ਮਤਲਬ ਤੁਹਾਡੀ ਇੰਨੀ ਮੰਗ ਮੰਨ ਲਵੇਗਾ ਵੀ ਤੁਹਾਡੇ ਭੁੱਖੇ ਰਿਹਾ, ਰੱਬ ਤੁਹਾਨੂੰ ਕਿੰਨੀ ਉਮਰ ਦੇ ਦੂ ਭਲਾ? ਅੱਛਾ ਇੱਕ ਗੱਲ ਹੋਰ ਸੁਣ, ਜੇ ਪਤੀ ਰੋਜ਼ ਸ਼ਰਾਬ ਪੀ ਕੇ ਔਰਤ ਨੂੰ ਮਾਰਦਾ ਹੋਵੇ ਫਿਰ ਵੀ ਵਰਤ ਰੱਖੂ ਵਿਚਾਰੀ? ਕਿਉਂ ਜੀ, ਫਿਰ ਵੀ ਵਰਤ ਰੱਖੂਗੀ? ਪੁੱਛ ਕੇ ਵੇਖੋ, ਜੇ ਨਿਆਣਿਆਂ ਦੇ ਕੋਲੋਂ ਖੋ ਕੇ ਉਹ ਆਪਣਾ ਨਸ਼ਾ ਪੂਰਾ ਕਰ ਲੈਂਦਾ ਹੋਵੇ, ਤੁਹਾਨੂੰ ਕਿੰਨੀਆਂ ਇਸ ਦੇਸ਼ ਵਿੱਚ ਇਹੋ ਜਿਹੀਆਂ ਬੀਬੀਆਂ ਮਿਲ ਜਾਣੀਆਂ ਨੇ ਜਿਨ੍ਹਾਂ ਦੇ ਪਤੀ ਤੇ ਨੇ ਪਰ ਵਿਚਾਰੀਆਂ ਬੱਚਿਆਂ ਨੂੰ ਆਪ ਪਾਲਦੀਆਂ ਨੇ, ਬੱਚਿਆਂ ਨੂੰ ਆਪ ਪਾਲ ਕੇ ਗੁਜ਼ਾਰਾ ਕਰਦੀਆਂ, ਆਪ ਆਪਣੇ ਬੱਚਿਆਂ ਦੀ ਪਰਵਰਿਸ਼ ਕਰਦੀਆਂ, ਉਹ ਆਪਣੇ ਪਤੀ ਦੇ ਕੋਲੋਂ ਬਚਾ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਉਂਦੀਆਂ ਵੀ ਪਤਾ ਨਹੀਂ ਕਿਤੇ ਪਰਾਤ ਵੇਚ ਕੇ ਵੀ ਨਸ਼ਾ ਨਾ ਕਰ ਆਵੇ।
ਜਿਹੜੀ ਪ੍ਰਾਚਮੇ ਰਾਤ ਨੂੰ ਆਟਾ ਗੁੰਨਦੀ ਨਾ, ਇਹਨੇ ਉਹ ਵੀ ਵੇਚ ਆਉਣਾ। ਘਰ ਦੇ ਬਰਤਨ ਵੀ ਕਈ ਵਾਰੀ ਐਸੇ ਬੰਦੇ ਵੇਚ ਆਉਂਦੇ ਨੇ, ਪਰ ਫਿਰ ਵੀ ਸਾਡੇ ਸਮਾਜ ਨੂੰ ਸਮਝ ਨਹੀਂ ਆਉਂਦੀ। ਤੇ ਜੇ ਕੋਈ ਪ੍ਰਚਾਰਕ ਗੁਰੂ ਗੁਰਦੁਆਰਿਆਂ 'ਚ ਬੋਲਦਾ ਹੈ ਨਾ, ਸਾਡੇ ਲੋਕ ਅਕਲ ਲੈਣ ਦੀ ਬਜਾਏ ਪਤਾ ਕਹਿੰਦੇ ਨੇ ਇਹ ਪ੍ਰਚਾਰਕ ਨੇ ਕਿਹੋ ਜਿਹੀ ਗੱਲ ਕਰ ਦਿੱਤੀ ਜੀ, ਹੱਦ ਹੋ ਗਈ, ਤੁਹਾਨੂੰ ਪੁੱਛ ਕੇ ਪ੍ਰਚਾਰਕ ਬੋਲੇਗਾ। ਇੱਕ ਬੇਨਤੀ ਕਲੀਅਰ ਕਰ ਦੇਵਾਂ ਸਾਧ ਸੰਗਤ ਜੀ, ਮੰਨ ਲਓ ਇੱਕ ਬੰਦਾ ਕੋਠੀਆਂ ਬਣਾਉਂਦਾ, ਬਿਲਡਰ ਹੈ, ਉਹ ਬਿਲਡਰ ਤਾਂ ਹੀ ਬਣ ਸਕਦਾ ਜੇ ਉਹਨੂੰ ਇੰਨਾ ਕੁ ਗਿਆਨ ਹੈਗਾ ਵੀ ਕਿੰਨੇ ਇੱਕ ਦਾ ਸੀਮਿੰਟ ਪੈਣਾ ਅਤੇ ਚਿਣਾਈ ਹੋਣੀ ਹੈ, ਕਿੰਨੇ ਇੱਕ ਦਾ ਸੀਮਿੰਟ ਪੈਣਾ ਅਤੇ ਪਲਸਤਰ ਹੋਣਾ, ਤਾਂ ਹੀ ਬਿਲਡਰ ਬਣੇਗਾ ਨਾ, ਤਾਂ ਹੀ ਉਹ ਥੱਲੇ 5-7 ਕੋਠੀਆਂ ਦਾ ਠੇਕਾ ਲੈ ਕੇ ਲੇਬਰ ਰੱਖੇਗਾ, ਮਿਸਤਰੀ ਰੱਖੇਗਾ, ਦਿਹਾੜੀਦਾਰ ਰੱਖੇਗਾ, ਉਹਨੂੰ ਨੌਲੇਜ ਹੈ ਪੂਰੀ ਵੀ ਕਿੰਨੇ ਇੱਕ ਦਾ ਸੀਮਿੰਟ ਪੈਣਾ, ਪੱਥਰ ਕਿੱਥੋਂ ਲਿਆਉਣਾ, ਪੱਥਰ ਕਿਵੇਂ ਲੱਗਣਾ, ਪਲੇਟਾਂ ਕਿਵੇਂ ਲੱਗਣੀਆਂ, ਵਾਇਰਿੰਗ ਕਿਵੇਂ ਕਰਾਉਣੀ, ਉਹਨੂੰ ਗਿਆਨ ਹੋਏਗਾ ਤਾਂ ਹੀ ਠੇਕੇਦਾਰ ਬਣੇਗਾ। ਗੱਡੀਆਂ ਬਾਰੇ ਨੌਲੇਜ ਹੋਏਗੀ ਤਾਂ ਵਰਕਸ਼ਾਪ ਖੋਲ੍ਹੇਗਾ, ਫੋਰਮੈਨ ਰੱਖੇਗਾ, ਕਿਹੜੀ ਗੱਡੀ ਦੀ ਕਿੱਦਾਂ ਰਿਪੇਅਰ ਕਰਨੀ ਹੈ, ਡੀਜ਼ਲ ਵਾਲਾ ਮਕੈਨਿਕ ਕਿੱਦਾਂ ਲਾਉਣਾ, ਪੈਟਰੋਲ ਵਾਲਾ ਕਿਵੇਂ ਲਾਉਣਾ, ਤਾਂ ਹੀ ਗੈਰਜ ਖੋਲੂ। ਜੇ ਇਹਨੂੰ ਆਪ ਨੂੰ ਨੌਲੇਜ ਨਹੀਂ ਹੋਏਗੀ ਤੇ ਮੇਰੇ ਵਰਗੇ ਬੰਦਾ ਕਹੇ ਮੈਂ ਪੈਸੇ ਲੈ ਕੇ ਕੋਈ ਗੈਰਜ ਖੋਲ ਵੀ ਲਵਾਂ, ਮੈਨੂੰ ਤੇ ਮਕੈਨਿਕਾਂ ਲੁੱਟ ਕੇ ਖਾ ਜਾਣਾ, ਕਿਉਂਕਿ ਮੈਨੂੰ ਖੁਦ ਨੂੰ ਨੌਲੇਜ ਨਹੀਂ ਹੈਗੀ। ਖੁਦ ਜਿਸ ਬੰਦੇ ਨੂੰ ਨੌਲੇਜ ਹੁੰਦੀ ਹੈ ਉਹੀ ਕੰਮ ਖੋਲਦਾ, ਆਪ ਗਿਆਨ ਹੋਏਗਾ ਸਕੂਲ ਖੋਲ੍ਹੇਗਾ, ਮੈਂ ਪ੍ਰਿੰਸੀਪਲ ਨਾਲ ਥੱਲੇ ਸਟਾਫ ਰੱਖ ਕੇ ਸਕੂਲ ਖੋਲ੍ਹਵੇਗਾ, ਆਪ ਗਿਆਨ ਹੋਏਗਾ ਤਾਂ ਹੀ ਹੈ ਨਾ। ਮਾਰੋ ਧਿਆਨ, ਇਹ ਪੰਜਾਬ 'ਚ ਵੀ ਹੈ ਅਤੇ ਪੰਜਾਬ ਤੋਂ ਬਾਹਰ ਵੀ ਹੈ। ਅਸੀਂ ਮਹਿੰਗੇ ਮਹਿੰਗੇ ਗੁਰਦੁਆਰੇ ਬਣਾ ਕੇ ਹਵਾਲੇ ਕਿਹਨਾਂ ਲੋਕਾਂ ਦੇ ਕੀਤੇ ਨੇ ਜਿਹਨਾਂ ਨੂੰ ਗੁਰਮਤ ਦਾ ਊੜਾ ਐੜਾ ਵੀ ਨਹੀਂ ਆਉਂਦਾ। ਗੁੱਸਾ ਨਾ ਮਨਾਇਓ, ਵਿਸਾਲ ਹੁੰਦੇ ਨਾ ਸੋਚਿਓ। ਧਾਰਮਿਕ ਅਸਥਾਨਾਂ 'ਤੇ ਤੁਹਾਨੂੰ ਬੈਠੇ ਪ੍ਰਬੰਧਕ ਉਹ ਮਿਲਣਗੇ ਜਿਹਨਾਂ ਨੂੰ ਗੁਰਮਤ ਦਾ ਕੱਖ ਨਹੀਂ ਪਤਾ। ਜੇ ਪ੍ਰਚਾਰਕ ਆਣ ਕੇ ਗੁਰੂ ਘਰ ਦੇ ਵਿੱਚ ਗੁਰੂ ਦੀ ਗੱਲ ਕਰਦਾ ਅਤੇ ਪ੍ਰਬੰਧਕ ਨੂੰ ਕਹਿੰਦਾ ਗਿਆਨੀ ਜੀ ਇੱਦਾਂ ਨਾ ਬੋਲੋ, ਹੁਣ ਹੱਦ ਹੋ ਗਈ, ਤੁਹਾਨੂੰ ਪੁੱਛ ਕੇ ਬੋਲੇਗਾ ਪ੍ਰਚਾਰਕ। ਤੁਹਾਡੇ ਬੱਚੇ ਅੱਜ ਸਾਡੇ ਬੱਚਿਆਂ ਦੇ ਪਤਿਤ ਹੋਣ ਦਾ ਕਾਰਨ, ਸਾਡੇ ਬੱਚਿਆਂ ਦਾ ਗੁਰੂ ਦੇ ਕੋਲੋਂ ਦੂਰ ਹੋਣ ਦਾ ਕਾਰਨ ਸਭ ਤੋਂ ਵੱਡਾ ਤਾਂ ਇਹ ਹੈ ਕਿ ਧਾਰਮਿਕ ਅਸਥਾਨਾਂ 'ਤੇ ਉਹ ਲੋਕ ਆਣ ਕੇ ਕਾਬਜ਼ ਹੋ ਗਏ ਜਿਹੜੇ ਆਪ ਗੁਰੂ ਦੀ ਮਤ ਲੈਣ ਨੂੰ ਤਿਆਰ ਨਹੀਂ ਹਨ। ਪ੍ਰਚਾਰਕ ਕਿੱਥੋਂ ਬੋਲੇਗਾ? ਜੇ ਪ੍ਰਬੰਧਕਾਂ ਵਿੱਚੋਂ ਇੱਕ ਬੰਦਾ ਨਸ਼ਾ ਪੀਂਦਾ ਹੋਇਆ ਪ੍ਰਚਾਰਕ ਨੇ ਬੋਲ ਦੇਣਾ ਵੀ ਸ਼ਰਾਬ ਪੀਣੀ ਮਾੜੀ ਹੈ, ਅਤੇ ਹੋਣਾ ਕੀ ਭਲਾ? ਉਹਨੇ ਇਹ ਥੋੜ੍ਹਾ ਕਹਿਣਾ ਵੀ ਆਪਾਂ ਪੀਣੀ ਬੰਦ ਕਰ ਦਈਏ, ਉਹਨੇ ਕਹਿਣਾ ਥੋੜ੍ਹਾ ਜਿਹਾ ਕੰਟਰੋਲ। ਭਾਈ ਸਾਹਿਬ ਜੀ, ਜ਼ਰੂਰੀ ਇਹੋ ਵਿਸ਼ਾ ਲੈਣਾ ਤੁਸੀਂ? ਬਾਣੀ 'ਚ ਹੋਰ ਵਿਸ਼ਾ ਨਹੀਂ? ਉਹ ਵਿਚਾਰਾ ਸੋਚਦਾ ਵੀ ਕੱਲ੍ਹ ਨੂੰ ਮੇਰਾ ਸਮਾਨ ਚੁੱਕ ਕੇ ਦੂਜੀ ਥਾਂ ਘੱਲ ਜਾਣਗੇ, ਇਹਨੂੰ ਚੰਗਾ ਆਪਾਂ ਸ਼ਰਾਬ ਦੀ ਸਹੁੰ ਹੈ, ਸਹੁੰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੀ, ਜੇ ਮੈਂ ਅੱਜ ਤੋਂ ਬਾਅਦ ਸ਼ਰਾਬ ਬਾਰੇ ਬੋਲਾਂ ਤੇ ਪ੍ਰਚਾਰ ਵਿੱਚ ਨੇ ਵਰਤਾਂ ਬਾਰੇ ਬੋਲਤਾ, ਕਿਸੇ ਕਮੇਟੀ ਮੈਂਬਰ ਦੀ ਧੀ ਜਾਂ ਨੂੰਹ ਨੇ ਵਰਤ ਰੱਖਿਆ ਹੋਇਆ, ਉਹਨਾਂ ਫਿਰ ਕਹਿ ਦੇਣਾ ਵੀ ਅੱਜ ਕੀ ਆ ਬੋਲਤਾ, ਉਹਨੇ ਫਿਰ ਵਰਤਾਂ ਬਾਰੇ ਉਹਨੂੰ ਕਹਿਣਾ ਭਾਈ ਸਾਹਿਬ, ਉਹਨੇ ਫਿਰ ਸਹੁੰ ਖਾ ਲੈਣੀ, ਸਹੁੰ ਹੈ ਗੁਰੂ ਗ੍ਰੰਥ ਸਾਹਿਬ ਜੀ, ਹੁਣ ਵਰਤਾਂ ਬਾਰੇ ਵੀ ਨਹੀਂ ਬੋਲਣਾ। ਤੀਜੇ ਦਿਨ ਉਹਨੇ ਕਬਰਾਂ ਬਾਰੇ ਬੋਲਤਾ, ਇੱਕ ਕਿਸੇ ਬੰਦੇ ਦੀ ਫੈਮਿਲੀ ਕਬਰਾਂ 'ਤੇ ਜਾਂਦੀ ਸੀ, ਉਹਨਾਂ ਕਿਹਾ ਜੀ ਕਬਰ ਬਾਰੇ ਬੋਲ। ਹੁਣ ਤੁਸੀਂ ਦੱਸੋ ਸਾਧ ਸੰਗਤ, ਪ੍ਰਚਾਰਕ ਸਬਜ਼ੀਆਂ ਦੇ ਰੇਟ ਸੁਣਾਇਆ ਕਰੇ ਗੁਰਦੁਆਰੇ ਬਹਿ ਕੇ? ਦੱਸੋ ਜੀ, ਸਵਾਲ ਹੈ ਤੁਹਾਡੇ 'ਤੇ, ਪ੍ਰਚਾਰਕ ਕੀ ਸੁਣਾਵੇ ਜੀ ਗੁਰਦੁਆਰੇ ਆਣ ਕੇ ਵੀ ਗੋਭੀ ਕਿੰਨੇ ਰੁਪਈਏ ਕਿਲੋ ਹੈ, ਆਲੂ ਕਿੰਨੇ ਰੁਪਈਏ ਕਿਲੋ, ਪਿਆਜ਼ ਕਿੰਨੇ ਰੁਪਈਏ ਕਿਲੋ ਹੈ, ਕੱਪੜਾ ਜਿਹੜਾ 80 ਰੁਪਏ ਮੀਟਰ ਤੁਹਾਨੂੰ ਆ ਸੰਗਰੀਆ ਤੋਂ ਮਿਲਦਾ, ਪਿੰਡ 'ਚ ਸੇਲ ਲੱਗੀ ਹੋਈ ਹੈ, ਇਹ ਦੱਸਿਆ ਕਰੇ ਆਣ ਕੇ ਤੁਹਾਨੂੰ? ਕੀ ਦੱਸਿਆ ਜੀ? ਪ੍ਰਚਾਰਕ ਦਾ ਕੰਮ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਉਹ ਸੁਣਾਉਣਾ। ਨਹੀਂ ਸੁਣ ਸਕਦੇ ਆਪਣੇ ਆਪ ਨੂੰ ਬਦਲ ਲਈਏ, ਸੌਖਾ ਹੀ ਕੰਮ ਹੈ, ਔਖਾ ਤਾਂ ਇਹ ਕੋਈ ਨਹੀਂ ਹੈ, ਸੌਖਾ ਕੰਮ ਇਹ ਵੀ ਨਹੀਂ ਕਰ ਸਕਦੇ ਆਪਣੇ ਆਪ ਨੂੰ ਬਦਲ ਲਈਏ। ਜਿਸ ਦਿਨ ਅਸੀਂ ਆਪਣੇ ਬੱਚਿਆਂ ਨੂੰ ਵਾਕਿਆ ਗੁਰਮਤ ਨਾਲ ਜੋੜਨ ਦਾ ਧੱਇਆ ਕਰਨਾ ਚਾਹੁੰਦੇ ਹਾਂ ਤੇ ਉਹਦੇ ਵਾਸਤੇ ਸਾਨੂੰ ਆਪਣੇ ਆਪ ਨੂੰ ਬਦਲਣਾ ਪੈਣਾ ਹੈ। ਸੌਖਾ ਜਿਹਾ ਕੰਮ ਹੈ, ਕੋਈ ਔਖਾ ਕੰਮ ਨਹੀਂ ਹੈ। ਮੈਂ ਕਈ ਵਾਰੀ ਬੇਨਤੀ ਕਰ, ਜੇ ਕੋਈ ਪ੍ਰਬੰਧਕ ਨਸ਼ਾ ਨਹੀਂ ਨਾ ਛੱਡ ਸਕਦਾ, ਕਮੇਟੀ ਛੱਡ ਦੇ, ਸੌਖਾ ਹੀ ਕੰਮ ਹੈ, ਉਹਨੂੰ ਕਹੇ ਭਾਈ ਤੂੰ ਆ, ਤੂੰ ਮੇਰਿਆ ਭਰਾਵਾ, ਮੈਂ ਸ਼ਰਾਬ ਬਿਨਾਂ ਨਹੀਂ ਹੋ ਰਿਹਾ ਸਕਦਾ, ਸਹੁੰ ਰੱਬ ਦੀ ਮੈਂ ਮਰ ਜਾਣਾ ਹੀ ਜੇ ਮੈਂ ਨਾ ਪੀਵਾਂ ਤੇ, ਸੌਖਾ ਹੀ ਕੰਮ ਹੈ, ਤੂੰ ਗੁਰਦੁਆਰਾ ਛੱਡ ਭਾਈ, ਤੂੰ ਉੱਦਾਂ ਮੱਥਾ ਟੇਕਣ ਆ ਜਾ ਕਰ। ਪ੍ਰਬੰਧਕ ਦੇ ਉਹਨਾਂ ਨੂੰ ਜਿਹੜੇ ਬੰਦੇ ਵਧੀਆ ਪ੍ਰਚਾਰਕ ਵਧੀਆ ਰਾਗੀ ਲਿਆ ਕੇ ਗੁਰੂ ਦੀ ਗੱਲ ਕਰਾਉਣ, ਤੁਸੀਂ 5 ਸਾਲ ਇੱਦਾਂ ਕਰਕੇ ਵੇਖ ਲਿਓ, ਜੇ ਤੁਹਾਡੇ ਘਰ ਘਰ ਦੇ ਵਿੱਚ ਤੁਹਾਡੇ ਬੱਚੇ ਗੁਰੂ ਕੇ ਸਿੱਖ, ਤੁਹਾਡੇ ਘਰ ਘਰ ਦੇ ਵਿੱਚੋਂ ਬਾਬਾ ਅਜੀਤ ਸਿੰਘ ਦੇ ਝਲਕਾਰੇ ਨਾ ਪੈਣਗੇ, ਤੁਸੀਂ ਤਾਂ ਆ ਕੇ ਕਰ ਨੂੰ ਅਸੀਂ ਤਿਆਰ, ਕੋਈ ਨਹੀਂ ਸਾਡਾ ਅੰਦਾਜ਼ ਨਹੀਂ ਜੀ। ਵੇਖੋ ਜੀ, ਉਹ ਭਾਵੇਂ ਟੱਬਰ ਪੀਂਦਾ ਸ਼ਰਾਬ ਪੀਏ, ਪਾਲਕੀ ਦੇ ਪੈਸੇ ਉਹਨਾਂ ਇਕੱਲਿਆਂ ਨੇ ਬਹੁਤ ਦਿੱਤੇ ਸੀ। ਆਹ ਪਾਲਕੀਆਂ ਵੇਖੀ ਜਾਇਓ, ਪਾਲਕੀ ਜਿਹੜਾ ਵਿੱਚ ਬੈਠਾ ਬਾਪੂ ਦੀ ਨਾ ਸੁਣਿਓ, ਚੰਦੋਹਿਆਂ ਵਾਲੇ ਵੇਖੀ ਜਾਇਓ ਵੀ ਚੰਦੋਹੇ ਬੜੇ ਵਧੀਆ ਨੇ, ਪਾਲਕੀ ਬੜੇ ਵਧੀਆ, ਥਾਲੀਆਂ ਬੜੀਆਂ ਵਧੀਆ ਨੇ, ਪੱਖੇ ਬੜੇ ਵਧੀਆ ਲਾ ਤੇ ਪਾਲਿਓ। ਗੁਰੂ ਨਾਨਕ ਦੀ ਗੱਲ ਹੋਣੀ ਚਾਹੀਦੀ ਹੈ, ਭਾਵੇਂ ਇੱਕ ਬੋਰ ਥੱਲੇ ਸ਼ੁਰੂ ਹੋ ਜਾਏ। ਗੁਰੂ ਨੂੰ ਮਾਰਬਲਾਂ ਦੀ ਲੋੜ ਨਹੀਂ, ਗੁਰੂ ਦੇ ਸਿਧਾਂਤ ਨੂੰ ਸੋਨੇ ਦੀਆਂ ਪਾਲਕੀਆਂ ਦੀ ਜ਼ਰੂਰਤ ਨਹੀਂ। ਜਿਹੜਾ ਗੁਰੂ ਖੁਦ ਹੀ, ਜਿਹੜੇ ਜਿਸ ਗੁਰੂ ਦੇ ਵਿਚਾਰ ਸੋਨੇ ਤੋਂ ਕੀਮਤੀ ਹੋਣ, ਉਹਨੂੰ ਸੋਨੇ ਦੀਆਂ ਪਾਲਕੀਆਂ ਕੀ ਜਾਂਦੀਆਂ ਨੇ ਜੀ? ਆਉਂਦੇ ਨੇ ਲਾਲ ਜਿਹੜੇ ਉਹਦੇ ਰੂੜੀਆਂ 'ਤੇ ਪੈ ਵੀ ਸੁੱਖਦੇ ਨੇ, ਮੇਰੇ ਗੁਰੂ ਦੇ ਖਿਆਲ ਹੀ ਇੰਨੇ ਉੱਤੇ ਨੇ, ਇੰਨੇ ਕੀਮਤੀ ਨੇ,
ਇਹ ਤੇ ਉਹਨਾਂ ਗੁਰੂ ਕੇ ਸਿੱਖਾਂ ਨੇ ਜਿਹਨਾਂ ਕੋਲ ਚੰਗੇ ਰੁਮਾਲੇ ਵੀ ਨਹੀਂ ਸਨ, ਜੰਗਲਾਂ ਦੇ ਵਿੱਚ ਵੀ ਇਸ ਸਿਧਾਂਤ ਨੂੰ ਆਪਣੀ ਹਿੱਕ ਨਾਲ ਆਪਣੀ ਛਾਤੀ ਨਾਲ ਲਾ ਕੇ ਉਹਨਾਂ ਨੇ ਸਾਂਭ ਕੇ ਰੱਖਿਆ। ਅਸੀਂ ਰੁਮਾਲੇ ਤੇ ਬੜੇ ਮਹਿੰਗੇ ਮਹਿੰਗੇ ਲਾ ਲਏ, ਇਮਾਰਤਾਂ ਤੇ ਬੜੀਆਂ ਮਹਿੰਗੀਆਂ ਬਣ ਗਈਆਂ, ਸਿਧਾਂਤ ਨਾ ਸੀ ਕੀਮਤੀ ਸਾਂਭ ਕੇ ਰੱਖ ਸਕੇ। ਤਾਂ ਹੀ ਸਾਡਾ ਅੱਜ ਬੱਚਾ ਪਟ ਗਿਆ ਨਾ, ਤਾਂ ਹੀ ਅਸੀਂ ਗੁੰਮਰਾਹ ਹੋ ਗਏ ਨਾ, ਤਾਂ ਹੀ ਅਸੀਂ ਗਲਤ ਬੰਨੇ ਤੁਰ ਪਏ ਨਾ। ਆਓ ਵਾਪਸ ਪਰ ਤੋਂ ਬੜੀ ਕੀਮਤੀ ਗੱਲ ਬਾਬਾ ਕਬੀਰ ਜੀ ਨੇ ਕਿ ਯਾਰ ਛੱਡ ਤੇ ਅੰਮ੍ਰਿਤ ਗ੍ਰਹਿਣ ਕਰ, ਵਿਖੇ ਬਾਚ ਹਰ ਰਾਚ ਸਮਝ ਮਨ ਬੌਰਾ ਰੇ ਨਿਰਭੈ ਹੋਏ ਨਾ ਹਰ ਭਜੈ। ਹੁਣ ਪਾਠ ਤੇ ਕਰਦੇ ਆ, ਨਿਰਭਉ ਨਹੀਂ ਹੈਗੇ, ਪਾਠ ਕਰਦੇ ਆ ਨਿਰਭਉ ਨਹੀਂ ਹੈਗੇ। ਤੁਸੀਂ ਕਹਿਣਾ ਹੈਗੇ ਆ, ਗੱਡੀ ਤੇ ਜਾਂਦੇ ਆ, ਸਾਹਮਣੇ ਮੁਸਲਮਾਨ ਦੀ ਪੀਰ ਦੀ ਕੋਈ ਕਬਰ ਹੁੰਦੀ ਹੈ, ਉੱਥੇ ਵੀ ਗੱਡੀ ਡਾ ਕੇ ਮੱਥਾ ਟੇਕ ਜਾਂਦੇ ਦਾ ਵੀ ਸਾਡਾ ਧਿਆਨ ਰੱਖੀ ਥੋੜ੍ਹਾ ਜਿਹਾ, ਵੀ ਗੱਡੀ ਨਾ ਪਲਟਾ ਦੀ ਸਾਡੀ, ਇੰਝ ਕਰਦੇ ਆ। ਸ਼ਨੀਵਾਰ ਛੋਲਿਆਂ ਦਾ ਪ੍ਰਸ਼ਾਦ, ਨਿਰਭਉ ਨਹੀਂ ਹੈਗੇ, ਮੱਥਾ ਵੀ ਟੇਕਦੇ, ਨਿਰਭਉ ਨਹੀਂ ਹੈਗੇ ਅਸੀਂ। ਨਿਰਭਉ ਹੋਏ ਨਾ ਹਰ ਭਜੈ, ਪਾਠ ਕਰਦੇ ਨਿਰਭਉ ਨਹੀਂ ਹੈਗੇ, ਅੰਦਰ ਡਰ ਖਾਈ ਜਾ ਰਿਹਾ ਸਾਨੂੰ, ਅੰਦਰ ਡਰ ਹੈ, ਕਿਤੇ ਨਾ ਕਿਤੇ ਬੈਠਾ। ਗੁਰਦੁਆਰੇ ਵੀ ਜਾਂਦੇ ਹਾਂ, ਸ਼ੇਖ ਫਤਿਹ ਖੀਰ ਲੈ ਕੇ ਵੀ ਜਾਂਦੇ ਹਾਂ, ਕਿ ਦੂਰ ਪੈਂਦਾ ਜੀ ਇੱਥੋਂ, ਖੜਦੇ ਆ ਜੀ ਨਹੀਂ, ਦੂਰ ਤਾਂ ਕੋਈ ਨਹੀਂ ਪੈਂਦਾ ਹੋਣਾ ਮੇਰੇ ਖਿਆਲ 'ਚ, ਕਿਉਂਕਿ ਮੱਝ ਬੜੀ ਮਹਿੰਗੀ ਹੁੰਦੀ, ਇਸ ਕਰਕੇ ਬੰਦਾ ਕਹਿੰਦਾ ਲੈ ਜਾ। ਪਹੁੰਚ ਜਾਂਦੇ ਨੇ 4 ਘੰਟੇ ਜਿੱਥੋਂ ਜੀ, ਕਿੰਨਾ ਕੁ ਟਾਈਮ ਲੱਗਦਾ ਜੀ, 4 ਘੰਟੇ, ਕਿੰਨਾ ਕੁ ਲੱਗਦਾ ਦੱਸ ਦਿਓ, ਜਿਹੜੇ ਜਾਂਦੇ ਉਹਨਾਂ ਨੂੰ ਪਤਾ ਹੋਣਾ ਕਿੰਨੇ ਘੰਟੇ ਲੱਗਦੀ ਜਾਣ ਲੱਗਿਆ। ਨਹੀਂ ਜੀ ਨਹੀਂ, ਇਹ ਗੱਲ ਛੱਡ ਦਿਓ ਜੀ, ਪੰਜਾਬ 'ਚੋਂ ਨਹੀਂ, ਮੈਂ ਤੁਹਾਨੂੰ ਇੱਥੇ ਦੱਸ ਦਾਂਗੇ, ਤੁਸੀਂ ਨਹੀਂ ਜਾਂਦੇ ਹੋਣੇ, ਇੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿਹੜੇ ਕਿੰਨੇ ਬੰਦੇ ਜਾਂਦੇ ਜੀ, ਪੰਜਾਬ 'ਚੋਂ ਨਹੀਂ, ਇਹ ਬਿਮਾਰੀ ਸਾਰੇ ਥਾਂ, ਜਿੱਥੇ ਜਿੱਥੇ ਸੁੱਖ ਨਾਲ ਸਾਡਾ ਪੰਜਾਬੀ ਵੱਸਦਾ ਨਾ, ਇਹ ਵਹਿਮ ਭਰਮ ਪਖੰਡ ਛੂਆ ਛਾਤ ਨਾਲ ਲੈ ਕੇ ਜੰਮਿਆ, ਇਹ ਨਾਲ ਚੱਲਦੀ, ਇਹ ਸਾਖੀਆਂ ਜੁੜੀਆਂ ਹੋਈਆਂ ਨੇ। ਬੜੀ ਚੰਗੀ ਗੱਲ ਹੈ ਸਾਸਨ ਜਿਹੜੇ ਨਹੀਂ ਜਾਂਦੇ, ਪਰ ਯਾਦ ਰੱਖਣਾ ਵਹਿਮ ਸਾਡੇ ਅੰਦਰ ਇਹ ਬੈਠਾ ਹੈ ਕਿ ਜਿੰਨੀ ਦੇਰ ਤੱਕ ਖੀਰ ਨਾ ਚੜ੍ਹੀ ਸਾਡੀ ਮੱਝ ਨੇ ਦੁੱਧ ਨਹੀਂ ਦੇਣਾ। ਕਬਰਾਂ ਦੀ ਪੂਜਾ ਪੰਜਾਬ 'ਚ ਹੋ ਰਹੀ ਅਤੇ ਬਾਹਰ ਵੀ ਹੋ ਰਹੀ ਹੈ, ਕਿਉਂਕਿ ਸੁੱਖ ਨਾਲ ਜਿੱਥੇ ਵੀ ਨਿਸ਼ਾਨ ਸਾਹਿਬ ਗੱਡਿਆ ਪਾਲਕੀ, ਤੁਹਾਨੂੰ ਲਾਲ ਪੀੜੇ ਤੋਂ ਅੱਗੇ ਗੁੱਟਾਂ ਨਾਲ ਸਾਰੇ ਮਿਲ ਜਾਣੇ ਨੇ, ਵਹਿਮ ਭਰਮ ਤੁਹਾਨੂੰ ਸਾਰੇ ਮਿਲ ਜਾਣੇ ਨੇ, ਕਿਉਂਕਿ ਇਹ ਜਿੱਥੇ ਜਿੱਥੇ ਸੁੱਖ ਨਾਲ ਸਾਡਾ ਪੰਜਾਬੀ ਗਿਆ ਨਾ, ਵਹਿਮ ਭਰਮ ਪਖੰਡ ਉਹਨੇ ਨਾਲ ਹੀ ਖੜੇ ਨੇ, ਕਿਉਂਕਿ ਸਾਡੇ ਕੋਲ ਬਾਣੀ ਦੀ ਵਿਚਾਰ ਨਹੀਂ। ਆਓ ਆਪਣੇ ਘਰਾਂ ਵਿੱਚ ਗੁਰੂ ਦੀ ਵਿਚਾਰ ਲੈ ਕੇ ਜਾਈਏ, ਗੁਰੂ ਦਾ ਖਿਆਲ ਲੈ ਕੇ ਜਾਈਏ, ਗੁਰੂ ਦੇ ਸਿਧਾਂਤ ਨੂੰ ਲੈ ਕੇ ਜਾਈਏ। ਸੁੱਖ ਨਾਲ ਤੁਸੀਂ ਪੰਜਾਬ ਤੋਂ ਬਾਹਰ ਬੈਠੇ ਜੇ, ਇੱਥੇ ਤੇ ਇੱਕ ਮੁੱਠ ਹੋ ਕੇ ਜਿੰਨੇ ਕੁ ਜਾਣੇ ਹੈਗੇ ਆ, ਅਸੀਂ ਗੁਰੂ ਦੇ ਸਿਧਾਂਤ ਨਾਲ ਆਪਣੇ ਆਪ ਨੂੰ ਜੋੜ ਸਕਦੇ ਹਾਂ। ਇੱਥੇ ਤਾਂ ਕੋਈ ਗੱਲ ਨਹੀਂ, ਪੰਜਾਬ ਦੀ ਤਾਂ ਗੱਲ ਹੀ ਛੱਡਦੇ ਹੋ, ਕਿਉਂਕਿ ਉੱਥੇ ਤਾਂ ਰਾਜਨੀਤੀ ਇੱਦਾਂ ਦੀ ਬਣ ਚੁੱਕੀ ਹੈ ਵੀ ਗੰਦੀ ਸਿਆਸਤ ਹੈ, ਕੋਈ ਗੁਰੂ ਦੀ ਗੱਲ ਕਰਨ ਦੀ ਹਿੰਮਤ ਵੀ ਕਰਦਾ ਹੈ ਅਤੇ ਕੋਈ ਨਾ ਕੋਈ ਉਹਦੇ 'ਤੇ ਧਾਰਾ ਲਾ ਕੇ ਉਹਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ, ਤੁਸੀਂ ਤਾਂ ਇੱਥੇ ਆਪਣੇ ਆਪ ਨੂੰ ਬਚਾ ਕੇ ਰੱਖ ਸਕਦੇ ਹੋ ਗੁਰੂ ਦੀ ਗੱਲ। ਜਿੰਨੇ ਵੀ ਜਾਣੇ ਬੈਠੇ ਹੋ, ਆਪਣੇ ਬੱਚਿਆਂ ਦੇ ਨਾਲ ਗੁਰਮਤਿ ਦੀ ਗੱਲ ਗੁਰੂ ਘਰਾਂ ਵਿੱਚ ਬੈਠ ਕੇ, ਆਪਣੇ ਘਰਾਂ ਵਿੱਚ ਬੈਠ ਕੇ ਕਰਨ ਦੀ ਹਿੰਮਤ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਹੀ ਗੱਲ ਬਣੇਗੀ ਨਾ, ਤਾਂ ਹੀ ਸਾਡੇ ਜੀਵਨ ਦੇ ਵਿੱਚ ਵਿਚਾਰ ਹੈ। ਕਿ ਹੁਣ ਬਾਬੇ ਕਬੀਰ ਨੇ ਕਿੰਨੀ ਕੀਮਤੀ ਗੱਲ ਕਹੀ ਹੈ ਵੀ ਨਿਰਭਉ ਹੋਏ ਨਾ ਹਰ ਭਜੈ ਮਨ ਬੌਰਾ ਰੇ ਗਹਿਲ ਨਾ ਰਾਮ ਜਹਾਜ਼। ਤੂੰ ਰਾਮ ਰੂਪੀ ਜਹਾਜ਼ ਤੇ ਕਦੀ ਚੜ੍ਹਨ ਦੀ ਸਵਾਰੀ ਯਤਨ ਨਹੀਂ ਕੀਤਾ ਕਿ ਤੂੰ ਇਸ ਪਰਮੇਸ਼ਰ ਦੇ ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰ ਸਕੇ। ਪਹਿਲੀ ਉਦਾਹਰਨ ਦਿੱਤੀ ਹਾਥੀ ਦੀ, ਹੁਣ ਹਾਥੀ ਹੈ ਬੜਾ ਤਾਕਤਵਰ, ਮਨ ਨੂੰ ਸਮਝਾਉਣ ਲਈ ਉਦਾਹਰਨ ਹਾਥੀ ਦਿੱਤੀ ਹੈ ਬੜਾ ਤਾਕਤਵਰ, ਪਰ ਬੰਦੇ ਦੇ ਅਧੀਨ ਆ ਜਾਂਦਾ, ਬੰਦੇ ਦਾ ਗੁਲਾਮ ਹੋ ਜਾਂਦਾ, ਬੰਦਾ ਉਹਦੇ ਸਿਰ 'ਤੇ ਜਿੱਧਰ ਨੂੰ ਵੀ ਮਹਾਵਤ ਉਹਨੂੰ ਮੋੜਨਾ ਚਾਹੁੰਦਾ ਹੈ ਕੁੰਡੇ ਨਾਲ ਉੱਦਾਂ ਹੀ ਮੁੜ ਜਾਂਦਾ ਹੈ, ਕਿਵੇਂ ਭਲਾ ਔਗਣ ਹੈ ਇੱਕ ਉਹਦੇ ਵਿੱਚ। ਤਾਕਤਵਰ ਬੜਾ, ਪਰ ਇੱਕ ਔਗਣ ਹੈ ਕਾਮ ਵਾਸ਼ਨਾ। ਫੜਨ ਵਾਸਤੇ ਪਹਿਲਾਂ ਉਹਨੇ ਕਿੰਨੀ ਸਟੱਡੀ ਕੀਤੀ ਹੋਏਗੀ ਵੀ ਇਹਦੀ ਇੱਕੋ ਹੀ ਕਮਜ਼ੋਰੀ ਹੈ ਵਾਸ਼ਨਾ, ਜਦੋਂ ਵੀ ਕਿਸੇ ਬੰਦੇ ਨੂੰ ਫੜਨਾ ਹੋਵੇ ਉਹਦੀ ਕਮਜ਼ੋਰੀ ਵੇਖਣੀ ਪੈਂਦੀ ਵੀ ਕਿੱਥੋਂ ਇਹਦੀ ਕਮਜ਼ੋਰੀ ਕਿਹੜੀ ਹੈ, ਇਹ ਬਲੈਕਮੇਲ ਕਿੱਥੋਂ ਕੀਤਾ ਜਾ ਸਕਦਾ ਹੈ। ਹਾਥੀ ਦੀ ਕਮਜ਼ੋਰੀ ਵੇਖੀ ਵੀ ਇਹ ਕਾਮੀ ਹੈ, ਉਹਨਾਂ ਨਕਲੀ ਢਾਂਚਾ ਤਿਆਰ ਕੀਤਾ ਹਾਥੀ ਦਾ ਜਿਹਨੂੰ ਕਲਬੂਤ ਕਹਿੰਦੇ ਨੇ, ਨਕਲੀ ਢਾਂਚਾ ਤਿਆਰ ਕਰਕੇ ਧਰਤੀ 'ਚ ਟੋਆ ਪੁੱਟ ਕੇ ਹਾਥੀ ਕਾਂ ਵਾਸ਼ਨਾ 'ਚ ਅੰਨਾ ਹੋਇਆ, ਡਿੱਗ ਪਿਆ, 4 ਦਿਨ 5 ਦਿਨ ਹਫ਼ਤਾ ਭੁੱਖਾ ਪਿਆਸਾ ਰੱਖਿਆ, ਸਰਕਸ ਵਿੱਚ ਲੈ ਗਏ, ਪ੍ਰੈਕਟਿਸ ਕਰਾਈ, ਫੁੱਟਬਾਲ ਖੇਡਦਾ ਪਿਆ, ਨਿਆਣੇ ਆਉਂਦੇ ਨੇ ਉਹਦੇ ਪੇਟ 'ਤੇ ਚੜ੍ਹਾਉਂਦੇ ਨੇ ਲੋਕ। ਹੁਣ ਹਾਥੀ ਦਾ ਕੰਮ ਤਾਂ ਹੈ ਨਹੀਂ ਸੀ, ਪਰ ਗੁਲਾਮ ਹੈ ਅੱਜ ਆਪਣੀਆਂ ਆਦਤਾਂ ਕਰਕੇ ਇੱਦਾਂ ਹੀ ਬੰਦਾ, ਜਿਹੜਾ ਕਦੀ ਜੇ ਤੋਂ ਲੋਕ ਡਰਦੇ ਸਨ, ਭੈ ਭੀਤ ਹੁੰਦੇ ਸਨ, ਅੱਜ ਜਣਾ ਖਣਾ ਗੱਲਾਂ ਕਰਦਾ। ਕਦੀ ਫਿਲਮਾਂ ਦੇ ਵਿੱਚ ਸਿੱਖ ਦਾ ਰੋਲ ਇੱਦਾਂ ਦਾ ਬਣਾਉਂਦੇ, ਕਿਉਂ ਕਿਉਂ ਜੀ, ਕਾਰਨ ਸਾਨੂੰ ਆਪਣੀਆਂ ਆਦਤਾਂ ਨੇ ਗੁੰਮਰਾਹ ਕਰ ਦਿੱਤਾ। ਅੱਜ ਜਣਾ ਖਣਾ ਜਿੱਥੇ ਵੀ ਕਿਤੇ ਸਿੱਖ ਦੇ ਨਾਲ ਹੱਸਣ ਅਤੇ ਮਜ਼ਾਕ ਵਾਲੀ ਗੱਲ ਹੋਵੇ ਉੱਥੇ ਸਿੱਖ ਨੂੰ ਲਿਆ ਖੜਾ ਕਰਤਾ ਜਾਂਦਾ, ਕਾਰਨ ਕੀ ਹੈ? ਇਹਦਾ ਅਰਥ ਹੈ ਕਿਤੇ ਨਾ ਕਿਤੇ ਸਾਡੇ ਵਿੱਚ ਆਪਣੇ ਵਿੱਚ ਗਿਰਾਵਟ ਆਈ ਹੈ, ਕਿਤੇ ਨਾ ਕਿਤੇ ਸਾਡੇ ਆਪਣੇ ਜੀਵਨ ਦੇ ਵਿੱਚ ਕਮਜ਼ੋਰੀਆਂ ਆਈਆਂ ਹਨ। ਬਾਬੇ ਕਬੀਰ ਨੇ ਬੜੀ ਕੀਮਤੀ ਗੱਲ ਕਹੀ, ਕਾਲ ਬੂਤ ਕੀ ਹਸਤਾ ਨਹੀਂ ਮਨ ਬੌਰਾ ਰੇ,
चलत रचियो जगदीश। उस जगत नूं बनाउण वाले परमात्मा ने चलत रचिया, वेख हाथी वासना करके फस जांदा है। काम सवाए गज बस परे, काम दे स्वार्थ करके हाथी वस विच आ जांदा है बड़ा तो वड़े वड़े रुख पुट के सुट दिंदा, पर जिधर नूं गल च रस्सा भी कोई नहीं, जिधर नूं महावत मोड़दा मुड़ी जांदा है, अधीन है ना। काम सवाए गज बस परे, मन बौरा रे अंकस सहयो सीस। अज सीस ते अंकस सह रहा, अज सीस ते अंकस सह के गुलामी वाला जीवन जी रहा है। दूजी उदाहरण थी बांदर दी, बांदर नूं किवें फड़दा भला, जिहड़ा मदारी है किवें बांदर नूं फड़दा, शिकारी किवें फड़दा। एक निका जिहा बर्तन लैंदा, उहदे विच भुज्जे चने पाउंदा, निका जिहा उहदा मूंह हुंदा, उहनूं जमीन च नप दिंदा। बांदर आउंदा चणिया करके आण के विच हथ पाउंदा, चार दाणिया करके मुठ फुल जांदी, उहदी हथ बाहर नहीं निकलदा। वेख रिहा मदारी पासे बैठा, कहिंदा कोई गल नहीं, हथ बाहर कढ़न की कोशिश करता, पर चार दाने उहदा हथ बाहर नहीं आउण दिंदे। इदां ही चंगी भली 40-50 हज़ार की नौकरी सी, तू गुजारा करी जा रहा सी, पर हथ पाउण की कोशिश की, रिश्वत लैण की कोशिश की, बांदर की तरह फस गया, फसा तक लिया, रंग वाले नोट दे के फसा तक लिया। मरकट मुश्ती अनाज की, कई बरातां नहीं बदरंग लफाफे तरह मोड़ दे, अखबारां च पढ़िया ना आपां किन्नियां बरातां होंदियां जिहड़ियां उह ऐ कमिटमेंट कर भी लैंदे भी दाज देवांगे, मुड़ के उस वेले पुलिस नूं भी नाल सद लैंदे ने, भी चंगा पढ़ा तुसीं अपना बच्चा वड्डा कीता है, कोई गल नहीं, पर मूंह मंग के लिया। मरकट मुश्ती अनाज की, मन बौरा रे, हे बौरिया मना, मरकट मुश्ती अनाज की। बांदर ने एक मुठ चार दाणिया करके अपने आप नूं गुलाम बना लिया। मरकट मुश्ती अनाज की, मन बौरा रे, लीनी हाथ पसार, हाथ पसार के ना मुठ भर ली। छूटन को सहसा परिया, हुण छूटन दा सहन है अंदर भी छड़ना चाहना, पर छुटेगा किवें जी, आत बड़ी माड़ी सी, हुण गल च रस्सा। जदों बांदर मस्त हो गया ना चणिया च, आया उहने गल च लिया के मदारी ने पटा पाता। हुण अज नचदा फिरदा नाचो घर घर बार बार दा अर्थ है दरवाजा बूहा। आपां आम बोली बोलदे हां बार भेट दिता है, बार बंद कर आए हैं, भाव दरवाजा। अज कले कले दरवाजे ते बांदर नच रहा है। आजादी गवाच गई ना, कभी किसी रुख ते, कभी किसी दरख ते, कभी किते जांदा सी, पर अज गुलाम हो गया। मरकट मुश्ती अनाज की, मन बौरा रे, लीनी हाथ पसार, छूटन को सहसा परिया, मन बौरा रे, नाचो घर घर बार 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 दरवाजे दरवाजे नच रहे। तीजी उदाहरण दी है तोते दी, जो नलनी सूटा गए हो। हुण लक्कड़ दा निका जिहा ढोल जिहड़ा निके निके डंडियां दे आसरे खिला रहा हुंदा, एक बन्ने थोड़ा जिहा दाणे पाए हुंदे ने, दूजे बन्ने नाल ही पाणी रखिया हुंदा। तोता आउंदा उहदे उत्ते आण के बहिंदा, उहदे अपने भार नाल ही ढोल घुम जांदा, अपने पहुंचिया नाल अपने पैरां नाल उहनूं घुट के ढोल नूं फड़दा। थल्ले पाणी हुंदा उहदे मन च वी, जिवें इहनूं शर्त ते पाणी च डुब जाणा है, ते पाणी दो बूंदा ही ने, थोड़ा जिहा अद्धी कौली पाणी है, पर डरदा विचारा छड़दा नहीं, उहनूं घुट के फड़ी रखदा, एक बन्ने दाणे ने एक बन्ने पाणी है, ढोल नूं घुट के फड़िया होया। ज्यों नलनी सूटा गयो मन बौरा रे, इदां ही बंदा विषय विकारां नूं घुट के फड़ी रखदा, जिदां तोते ने नली नूं घुट के फड़िया, इदां ही बुरियां आदतां नूं घुट के छड़दा नहीं। ज्यों नलनी सूटा गयो मन बौरा रे, माया ये व्यवहार, ये है माया दा व्यवहार, इहनूं कहिंदे माया, होर माया की है पकड़, पकड़ नूं ते माया कहिंदे ने। एक गृहस्थी बंदा करोड़ा च खेड़ता, जे पकड़ नहीं हैगी तो वह भी मायाधारी नहीं, त्यागी बंदे दे कोल पकड़ है तो वह भी मायाधारी है, पकड़ ही माया है। गुरु गोबिंद सिंह महाराज के कोल बच्चे नहीं है, गुरु गोबिंद सिंह महाराज को पैसा नहीं है, हाथी घोड़े सब कुछ सी, पर पकड़ नहीं सी हैगी, पकड़ ही तो माया है। पकड़ नूं माया कहिंदे ने, करंसी नूं माया नहीं कहिंदे, पकड़ माया है। जे पकड़ नहीं हैगी तो मायाधारी नहीं है। हुण तुसीं कहोगे गुरु गोबिंद सिंह महाराज को प्रसादी हाथी है, हाथी घोड़े ने, पर मायाधारी नहीं कह सकते तुसीं उन्हां नूं, जिस को पकड़े मायाधारी है। आनंदपुर शहर वसाया लोड़ पैंदे, छड़ भी दिता, पकड़ नहीं है, पकड़ मायाधारी है, पकड़ त्यागी नहीं हो सकती है। डेरिया गोलियां क्यों चलदियां ने,
ਗੋਲੀਆਂ ਕਿਉਂ ਚੱਲਦੀਆਂ ਨੇ, ਪਕੜ ਕਰਕੇ ਚੱਲਦੀਆਂ ਨੇ। ਜਿਉਂ ਨਲਨੀ ਸੂਟਾ ਗਯੋ ਮਨ ਬੋਰਾ ਰੇ ਮਾਇਆ ਏ ਵਿਵਹਾਰ, ਜੈਸਾ ਰੰਗ ਕੁਸੰਬ ਕਾ, ਜਿੱਦਾਂ ਕੁਸੰਬੇ ਦਾ ਫੁੱਲ ਹੁੰਦਾ ਰੰਗ ਬੜਾ ਵਧੀਆ ਹੁੰਦਾ, ਵੇਖਣ ਨੂੰ ਬੜਾ ਲੁਭਾਏਮਾਨ ਬੜਾ ਚੰਗਾ ਲੱਗਦਾ, ਏਦਾਂ ਹੀ ਸੰਸਾਰ ਦੀ ਚਮਕ ਦਮਕ ਹੈ ਵੇਖਣ ਨੂੰ ਬੜੀ ਚੰਗੀ ਲੱਗਦੀ। ਜੈਸਾ ਰੰਗ ਕੁਸੰਭ ਕਾ ਮਨ ਬੋਰਾ ਰੇ ਤਿਉਂ ਪਸਰਿਓ ਪਾਸਾਰ, ਏਦਾਂ ਹੀ ਪਸਾਰਾ ਪਸਰਿਆ ਹੋਇਆ ਹੈ। ਕੁਸੰਭੇ ਦੇ ਫੁੱਲ ਜਿਵੇਂ ਬੜੇ ਚੰਗੇ ਲੱਗਦੇ ਨੇ, ਏਦਾਂ ਹੀ ਸੰਸਾਰ ਤੇ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਵਿਸ਼ੇ ਵਿਕਾਰ। ਅਖੀਰ ਤੇ ਭਗਤ ਕਬੀਰ ਜੀ ਕਹਿੰਦੇ ਨੇ ਹੁਣ ਮਨ ਨੇ ਤੇ ਯਹਿਰ ਨੂੰ ਇਕੱਠਾ ਕਰ ਲਿਆ। ਇਸ ਮਨ ਦੀ ਯਹਿਰ ਲਾਉਣ ਲਈ ਬੰਦਾ ਕਰਦਾ ਕੀ ਹੈ, ਤੀਰਥਾਂ ਤੇ ਇਸ਼ਨਾਨ ਕਰਨ ਤੁਰ ਪੈਂਦਾ, ਦੇਵੀ ਦੇਵਤੇ ਪੂਜੀ ਜਾਂਦਾ। ਨਾਵਣ ਕਹੋ ਤੀਰਥ ਕਨੇ, ਯਹਿਰ ਨੂੰ ਲਾਉਣ ਲਈ ਬੰਦਾ ਕਿੰਨਿਆਂ ਤੀਰਥਾਂ ਤੇ ਇਸ਼ਨਾਨ ਕਰਦਾ ਪਰ ਯਹਿਰ ਨਹੀਂ। ਅੰਤਰ ਮੈਲ ਜੇ ਤੀਰਥ ਨਾਵੈ ਤਿਸ ਵੈਕੁੰਠ ਨਾ ਜਾਣਾ, ਲੋਕ ਪਤੀ ਨੇ ਕਛੂ ਨਾ ਹੋਵੇ ਨਾ ਹੀ ਰਾਮ ਇਹਾਣਾ। ਤੀਰਥਾਂ ਤੇ ਇਸ਼ਨਾਨ ਕਰਦਾ ਪਰ ਮਨ ਅੰਦਰ ਯਹਿਰ ਨਾਲ ਲਿਬੜਿਆ ਹੋਇਆ। ਨਾਵਣ ਕਹੋ ਤੀਰਥ ਕਨੇ ਮਨ ਬੋਰਾ ਰੇ, ਪੂਜਨ ਕਹੋ ਬਹੁ ਦੇਵ, ਪੂਜਾ ਕਰਨ ਵਾਸਤੇ ਦੁਨੀਆਂ ਤੇ ਦੇਵਤੇ ਦੇਵੀ ਦੇਵਤੇ ਬਹੁਤ ਨੇ, ਨਹਾਉਣ ਵਾਸਤੇ ਤੀਰਥ ਸਥਾਨ ਬਹੁਤ ਨੇ, ਪਰ ਇਹਨਾਂ ਦੋਵਾਂ ਚੀਜ਼ਾਂ ਨਾਲ ਤੇਰੇ ਮਨ ਦੀ ਯਹਿਰ ਨਹੀਂ ਲੱਥਣੀ। ਨਾਵਣ ਕਹੋ ਤੀਰਥ ਕਨੇ ਮਨ ਬੋਰਾ ਰੇ, ਪੂਜਨ ਕਹੋ ਬਹੁ ਦੇਵ, ਕਹੋ ਕਬੀਰ ਛੂਟਣ ਨਹੀਂ। ਭਗਤ ਕਬੀਰ ਜੀ ਕਹਿੰਦੇ ਏਦਾਂ ਨੀ ਤੂੰ ਛੁੱਟ ਸਕਦਾ ਯਾਰ ਤੂੰ। ਮਨ ਬੋਰਾ ਰੇ ਛੂਟਣ ਹਰ ਕੀ ਸੇਵ, ਇੱਕੋ ਹੀ ਤਰੀਕਾ ਹੈ ਹਰੀ ਦੀ ਸੇਵ। ਸੇਵ ਦਾ ਅਰਥ ਕੀ ਹੈ, ਪਰਮਾਤਮਾ ਦੇ ਗੁਣ ਜਿਹੜੇ ਗੁਰੂ ਨੇ ਦੱਸੇ ਨੇ ਜੀਵਨ ਦੇ ਵਿੱਚ ਧਾਰਨ ਕਰ, ਤਾਂ ਜਾ ਕੇ ਤੂੰ ਵਿਸ਼ਿਆਂ ਵਿਕਾਰਾਂ ਦੇ ਯਹਿਰ ਤੋਂ ਆਪਣੇ ਆਪ ਨੂੰ ਬਚਾ ਸਕਦਾ ਹੈ। ਸਮੁੱਚੇ ਸ਼ਬਦ ਦਾ ਭਾਵ ਇਹ ਹੈ, ਵਿਖੇ ਬਾਜ ਹਰ ਰਾਜ, ਰੱਬ ਨਾਲ ਜੁੜ ਯਹਿਰ ਛੱਡ। ਜ਼ਿੰਦਗੀ 'ਚ ਰੋਸ਼ਨੀ ਕਰਨੀ ਚਾਹੁੰਦਾ, ਇੱਕੋ ਤਰੀਕਾ ਦੀਵਾ ਬਾਲ, ਰੋਸ਼ਨੀ ਹੋ ਜਾਏਗੀ ਹਨੇਰੇ ਨੇ ਅਲੋਪ ਹੋ ਜਾਣਾ ਹੈ। ਪਾਤਸ਼ਾਹ ਕਿਰਪਾ ਕਰਨ, ਸਾਧ ਸੰਗਤ ਇਹ ਸਮਾਗਮ ਇਸੇ ਵਾਸਤੇ ਇਹਨਾਂ ਵੀਰਾਂ ਨੇ ਤੁਹਾਡੇ ਉਦਮ ਸਦਕਾ ਉਲੀਕੇ ਨੇ, ਅਸੀਂ ਆਪਣੇ ਬੱਚਿਆਂ ਨਾਲ ਪਰਿਵਾਰਾਂ 'ਚ ਬੈਠ ਕੇ ਗੁਰੂ ਦੀ ਗੱਲ ਕਰ ਸਕੀਏ, ਆਪਣੇ ਪਰਿਵਾਰਾਂ ਨੂੰ ਗੁਰੂ ਦੀ ਬਾਣੀ ਨਾਲ ਜੁੜ ਸਕੀਏ, ਬੜੀ ਚੰਗੀ ਗੱਲ ਹੈ। ਜੇ ਇੱਕ ਇੱਕ ਪਰਿਵਾਰ ਵੀ ਅਸੀਂ ਹੌਲੀ ਹੌਲੀ ਗੁਰੂ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰੀਏ, ਵਹਿਮ ਭਰਮ ਪਖੰਡ ਕਰਮ ਕਾਂਡ ਛੱਡੀਏ, ਅਤੇ ਪਾਤਸ਼ਾਹ ਦੀ ਬਾਣੀ ਸਾਡੀ ਜ਼ਿੰਦਗੀ ਦਾ ਆਧਾਰ ਬਣ ਜਾਏ। ਹੁਣ ਜਿਨ੍ਹਾਂ ਦੇ ਮਨਾਂ ਵਿੱਚ ਕੋਈ ਸਵਾਲ ਬਾਣੀ ਪ੍ਰਤੀ ਕੋਈ ਇਤਿਹਾਸ ਪ੍ਰਤੀ ਹੋਵੇ, ਵੀਰ ਗੁਰਜਨ ਸਿੰਘ ਨੂੰ ਤੁਸੀਂ ਲਿਖਾ ਸਕਦੇ ਹੋ, ਅਤੇ ਕੁਝ ਕੁ ਸਮਾਂ ਹੁਣ ਆਪਾਂ ਇੱਥੇ ਸਵਾਲ ਜਵਾਬ ਕਰਨੇ ਨੇ। ਵੀਰ ਸੁਖਵਿੰਦਰ ਸਿੰਘ ਜੀ ਦੇਰ ਸਾਹਿਬ ਵਾਲੇ ਉਹ ਇਹਨਾਂ ਸਵਾਲਾਂ ਦੇ ਜਵਾਬ ਦੇਣਗੇ, ਅਤੇ ਵੀਰ ਗੁਰਜਨ ਸਿੰਘ ਨੂੰ ਤੁਸੀਂ ਸਵਾਲ ਲਿਖਾ ਸਕਦੇ ਹੋ। ਜਿਨ੍ਹਾਂ ਦਾ ਵੀ ਕੋਈ ਸਵਾਲ ਹੋਵੇ, ਕਿਸੇ ਭੈਣ ਦੇ ਮਨ ਵਿੱਚ ਹੋਵੇ, ਕਿਸੇ ਵੀਰ ਦੇ ਮਨ ਵਿੱਚ ਹੋਵੇ, ਕੋਈ ਮਾਤਾ ਨੇ ਕੋਈ ਗੁਰਬਾਣੀ ਬਾਰੇ ਕੋਈ ਇਤਿਹਾਸ ਬਾਰੇ, ਕਈ ਵਾਰੀ ਆਪਾਂ ਕੋਲ ਬਾਣੀ ਪੜ੍ਹਦੇ ਹਾਂ ਕੋਈ ਸ਼ਬਦ ਦੀ ਸਮਝ ਨਹੀਂ ਆਉਂਦੀ, ਜਿੱਦਾਂ ਦਾ ਵੀ ਤੁਸੀਂ ਠੀਕ ਸਮਝੋ ਵੀ ਅਸੀਂ ਇਹ ਗੱਲ ਗੁਰੂ ਦੀ ਵਿਚਾਰ ਅਸੀਂ ਪੁੱਛਣੀ ਹੈ, ਕਿਉਂਕਿ ਇਹ ਇੱਕ ਵਿਚਾਰ ਚਰਚਾ ਜੀ, ਆਪਾਂ ਕੁਝ ਸਿੱਖਣ ਦਾ ਯਤਨ ਕਰਨਾ। ਕਈ ਵਾਰੀ ਇੰਝ ਹੁੰਦਾ ਬੁਲਾਰਾ ਬੋਲਦਾ ਹੈ ਇੱਕ ਤਰਫਾ, ਅਤੇ ਮਨ ਵਿੱਚ ਕੋਈ ਸਵਾਲ ਹੁੰਦਾ ਹੈ ਅਤੇ ਉਹ ਅਸੀਂ ਉੱਦਾਂ ਹੀ ਨੱਪ ਕੇ ਨਾਲ ਲੈ ਜਾਂਦੇ ਹਾਂ। ਇਹ ਕੁਝ ਸਮਾਂ ਅਸੀਂ ਵਿਚਾਰ ਚਰਚਾ ਸਾਂਝੀ ਜਿਹੜੀ ਹੈ ਕਰਨੀ ਹੈ, ਇਸੇ ਤਰ੍ਹਾਂ ਇਕਾਗਰਤਾ ਬਖਸ਼ਿਸ਼ ਕਰਿਓ। ਆਓ ਅਦਭੁਤ ਸਤਿਕਾਰ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਜੀ ਦੀ ਪਾਵਨ ਹਜ਼ੂਰੀ ਅੰਦਰ ਸਭਾਈਮਾਨ ਗੁਰੂ ਪਿਆਰੇ ਸਾਧ ਸੰਗਤ ਜੀ, ਧੰਨਵਾਦ ਹੈ ਸਤਿਕਾਰਯੋਗੀ ਸਰਬਜੀਤ ਸਿੰਘ ਢੁੰਦਾ ਜੀ ਦਾ, ਜਿਨ੍ਹਾਂ ਨੇ ਗੁਰਦੇਵ ਜੀ ਦੇ ਅਮੋਲ ਬਚਨਾਂ ਦੀ ਵਿਚਾਰ ਸੰਗਤ ਦੇ ਨਾਲ ਸਾਂਝੀ ਕੀਤੀ ਹੈ। ਜਦੋਂ ਗੁਰਮਤਿ ਦੀ ਨਿਰੋਲ ਵਿਚਾਰਧਾਰਾ ਪੇਸ਼ ਕੀਤੀ ਜਾਂਦੀ ਹੈ ਤਾਂ ਕਈ ਵਾਰ ਜਿਨ੍ਹਾਂ ਦਾ ਸੁਭਾਅ ਬਣਿਆ ਹੁੰਦਾ ਹੈ, ਜਾਂ ਜਿਵੇਂ ਭਾਈ ਸਾਹਿਬ ਜੀ ਪਹਿਲਾਂ ਦੱਸ ਚੁੱਕੇ ਨੇ ਕਿ ਜਿਸ ਪਾਸੇ ਨੂੰ ਉਹ ਤੁਰੇ ਹੁੰਦੇ ਨੇ, ਜਦੋਂ ਉਸ ਪਾਸੇ ਦੱਸਿਆ ਜਾਂਦਾ ਹੈ ਤਾਂ ਕਈ ਵਾਰ ਬਹੁਤ ਸਾਰਾ ਵਿਰੋਧ ਵੀ ਹੁੰਦਾ ਹੈ। ਤਾਂ ਸਤਿਗੁਰੂ ਜੀ ਨੇ ਪਾਵਨ ਬਾਣੀ ਅੰਦਰ ਵੀ ਇਹ ਬਚਨ ਦਰਜ ਕੀਤੇ ਨੇ
गुरदेव जी कहते हैं कि असल कारण यह है कि उन्होंने अंदर झूठ है, कपट है, इस कारण उन्होंने जिहड़ी सच्चाई है यह पसंद नहीं। जिन्हां अंदर कूड़ वरता है सच ना पावई, जे को बोले सच कूड़ा जल जावे। जिहड़ा झूठा मनुख है जदों सच्ची गल उहदे सामने रखी जाती है तो वह सड़ पल जाता है। तो कई बार बहुत सारे इस तरह के विरोध भी साढ़े सामने आ जाते हैं। ये इसे कारण होंगे ने क्योंकि जिहड़े झूठ नूं प्यार करन वाले ने उन्हां सच चंगा नहीं लगता। दुपहर के दीवान विच बहुत सारे सवाल साढ़े कोल आए सन, जिन्हां समां सी उहदे विच विचारन का यतन किया गया सी। और दुपहर के दीवान के विचों कुछ सवाल बकाया रह गए सन, सो हुण कुछ समा असी उन्हां सवालों के उपर चर्चा करन दा इत्थे यतन किया जाएगा। सत्कारज भाई सुखविंदर सिंह जी देर आप जी वालों आए हुए सवालों के जवाब देंगे। इस तो पहला कि असी सवाल आरंभ करिए, दो बेनतियां ने। पहली बेनती है कि जिहड़े घरां विच माई भाई इन्हां समागमां नूं सुनना चाहुंदे ने उन्हां वास्ते यतन किया गया है गुरमुख ज्ञान मिशनरी कॉलेज वालों। सिखी लहर .com वैबसाइट है जी, दोबारा फिर ये तुसीं नोट कर सकते हो सिखी लहर .com। ये उत्ते समागम लाइव चल रहे हैं तो जिन्हां दे कोल एंड्रॉयड फोन हैं वो प्ले स्टोर में जाके सिखी लहर रेडियो ये एप्लीकेशन डाउनलोड कर सकते हैं। तो 24 घंटे इंटरनेट द्वारा ये रेडियो चलता है तो जिन्हें समागम होते हैं लाइव भी तुसीं उन्हां ते सुन सकते हो। ये समागम भी लाइव इस समय हो रहा है। दूसरी बेनती है कि जिहड़े माई भाई कोई सवाल करना चाहते हैं लिखती रूप में भी इतने भेज सकते हैं, जां जिथे बैठे हो भैन भी इधर बैठिया ने आप जी हाथ खड़ा कर दो, आप जी तक असं पहुँच जावे, आप जी के कोलो सवाल ले लिया जाएगा। सवेर के दीवान दे विच कुछ प्रबंधकां नाल संबंधित प्रचार श्रेणी के नाल संबंधित सवाल आए सन, सो इतने असी वो विचारन का यतन करते हैं। सब तो पहला ये कोई खास व्यक्ति वास्ते सवाल नहीं है, भावें कि इतने कहा गया से सवाल आया सी कि प्रचारक के अगे असी 5-5, 10-10 रुपए क्यों रखते हैं, तो बाकी भी नाल शामिल किए जा सकते हैं, भावें ग्रंथी सिंह होन, कीर्तन करन वाले सिंह होन, ढाडी वीर कविशर वीर हो सकते हैं, उन्होंने अगे असी 5-5, 10-10 रुपए ये क्यों रखे जाते हैं, ये कादे वास्ते जी, ये बाबत विचार दसे जाण जी। सतगुरु जी के पावन दरबार में जुड़ बैठे गुरु प्यारे गुरु सवारे सतसंग जनों, गज के फतेह बुलाओ, वाहिगुरु जी का खालसा वाहिगुरु जी की फतेह। आप जी का सवाल जिहड़ा वीर जी ने इत्थे अपने सामने लिया है कि प्रचारक के सामने पैसे भावें वह ढाडी के रूप में हो, भावें कविशर के रूप में हो, कथाकार के सामने हो, ये क्यों रखे जाते हैं। मेरा ख्याल है कि बहुत इस गल का अपने आप में ही अंदाजा होगा कि असल च जदों प्रचारक श्रेणी विचरती है तो ये जिहड़ा भी तिल फुल असीं प्रचारक के सामने रखते हैं एक तरह नाल उहदी मदद वास्ते है कि भाई तू दिन रात इस पासे लगा होया है और आ तेरा जिहड़ा मदद करन दा ढंग है वह असीं इवें कर सकते हैं। हर माई भाई अपने वालों कोई तिल फुल उहनूं बाणी दे सत्कार दे रूप विच भी दिंदा है, ये असीं एक मदद दा ढंग सीगा। असल च इह पुरानी बात सी, अजकल सिलसिला अगे नालों बदल गया है और सिलसिला बदलने करके वैसे बहुत थावां दे उत्ते तुसीं देखिया भी होएगा कि इस सिलसिले नूं भी बदल दिता गया है। क्यों? पहला जिस तरह की गल सी प्रचारक साफ सुथरे सन, प्रचारकां दा किरदार उच्चा सी, प्रचारक गुरु दे मिशन नूं सामने रखते सन, किसी ऐरे गहरे की जां माया की परवाह नहीं सन करते। सहज सहज जिवें समाज में गिरावटां आईयां इवें क्योंकि प्रचारक भी तो समाज का ही एक हिस्सा ने, साडे विच भी गिरावटां रहीयां। फिर इस गल नूं ध्यान च रखिया जाण लगा कि माया नूं सामने रख के बोलो, लोकां नूं हसाओ, खुश करो,
ਤਾਂ ਕਿ ਲੋਕ ਖੁਸ਼ ਹੋ ਕੇ ਮਾਇਆਵਾਦ ਅਰਪਣ ਕਰਨ। ਲੋਕਾਂ ਦੇ ਮਨ ਲਭਾਉਂਦੀਆਂ ਚੁਟਕਲੇ ਸੁਣਾਉਣ ਵਾਲੀਆਂ ਗੱਲਾਂ ਕਰਕੇ ਮਾਇਆਵਾਦ ਕਢਾਉਣ ਦਾ ਯਤਨ ਕੀਤਾ ਗਿਆ, ਲਾਲਚ ਵੱਧ ਗਿਆ। ਫਿਰ ਸੌਦੇਬਾਜ਼ੀ ਵਾਲਾ ਮਸਲਾ ਵੀ ਚੱਲਦਾ ਰਿਹਾ। ਜੇ ਮੈਂ ਇੰਨਾ ਚਿਰ ਬੋਲਾਂ ਤਾਂ ਕੀ ਦਿਓਗੇ, ਜੇ ਮੈਂ ਆਹ ਸੁਣਾਵਾਂ ਤਾਂ ਕੀ ਦਿਓਗੇ, ਇਹ ਵੀ ਚੱਲਿਆ, ਚੱਲਦਾ ਵੀ ਹੈ। ਖੈਰ ਜਿਹੜੀ ਸੁਧਾਰ ਦੀ ਬਾਤ ਹੈ ਉਹ ਅੱਜ ਕੱਲ੍ਹ ਕੁਛ ਪ੍ਰਬੰਧਕ ਕਮੇਟੀਆਂ ਨੇ, ਕੁਛ ਪ੍ਰਚਾਰਕਾਂ ਨੇ ਅਪਣਾਈ ਹੈ ਕਿ ਭਾਈ ਕੋਈ ਇੱਥੇ ਪੈਸਾ ਰੱਖੇ ਜਾਂ ਨਾ ਰੱਖੇ ਸਾਡਾ ਇਹਦੇ ਨਾਲ ਕੋਈ ਮਤਲਬ ਨਹੀਂ, ਅਸੀਂ ਇਸ ਪੈਸੇ ਦੇ ਸਹਾਰੇ ਤੁਹਾਡੇ ਨਾਲ ਗੱਲ ਨਹੀਂ ਕਰਨੀ, ਇਸ ਨੂੰ ਸਾਹਮਣੇ ਨਹੀਂ ਰੱਖਣਾ, ਅਸੀਂ ਸਾਹਮਣੇ ਰੱਖਾਂਗੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਮਿਸਾਲ ਦੇ ਤੌਰ ਤੇ ਤੁਸੀਂ ਭਾਈ ਪੰਥਪ੍ਰੀਤ ਸਿੰਘ ਹੋਰਾਂ ਦੇ ਦੀਵਾਨ ਚ ਕਿਤੇ ਗਏ ਹੋਗੇ ਤਾਂ ਬਕਾਇਦਾ ਉੱਥੇ ਤੁਸੀਂ ਦੇਖਿਆ ਹੋਏਗਾ ਸਟੇਜ ਦੇ ਉੱਤੇ ਕੋਈ ਪੈਸਾ ਇਤਿਆਦਕ ਨਹੀਂ ਰੱਖਦਾ। ਆਉਣ ਵਾਲੀਆਂ ਸੰਗਤਾਂ ਵੀ ਜਿਹੜੀਆਂ ਉਹ ਇੰਨੀਆਂ ਕੁ ਸਿਆਣੀਆਂ ਉਹਨਾਂ ਨੇ ਇਸ ਤਰੀਕੇ ਨਾਲ ਕਰ ਲਈਆਂ ਆ, ਇੱਕ ਤਾਂ ਝਾਕ ਹੀ ਮੁੱਕ ਗਈ ਪ੍ਰਚਾਰਕ ਦੀ ਕਿ ਕੋਈ ਦਿੰਦਾ ਕਿ ਨਹੀਂ ਦਿੰਦਾ, ਕਥਾ ਦਾ ਜਿਹੜਾ ਨਾਪ ਤੋਲ ਸੀ ਨੋਟਾਂ ਨਾਲ ਉਹ ਖਤਮ ਹੋ ਗਿਆ, ਝਾਕ ਹੀ ਖਤਮ ਹੋ ਗਈ।